जस्टिस देख रहे हो तुसीं, मैं केपी सिंह तुहाडा स्वागत करदा। नागरिकता सोध कानून, नागरिकता सोध कानून ते जो जो भी बहस होंदी है उस बहस का अगला मोड़ तैयार हो जाता ते अगला मोड़ हुण थोर तैयार हो गया। ये जिहड़ा हिंसक होया मुजहरा वो देश नूं परेशान कर रहा, परेशान इहो जिहा कर रहा कि अग्गां लगाईआं जा रहीआं, मुजहरे किए जा रहे, मुजहरों के विरोध जिहड़ा करना हुंदा, जिहड़ा विरोध का तरीका हैगा उस तरीके से सवाल उठ गया। तो विरोध करने वाले कौन हैगे, हिंसक विरोध करने वाले कौन हैगे, सवाल यह बड़ा वड्डा खड़ा हो गया। तो सवाल यह भी किया जा रहा है कि वोट बैंक की सियासत लई यह विरोध मुजहरे कराए तो नहीं जा रहे हैं, कि अग्गां लगाईआं तो नहीं जा रही है, जिथे इलैक्शन होने हैं, जिथे चोणां होणियां, किते उत्थे असर पाउण की कोशिश तो नहीं है। कि बहुत सारे इहो जिहे सवाल भी उठ रहे हैं, हर सवाल का जवाब लैण की कोशिश की जाएगी, पर आम लोग परेशान है, होर मुद्दे ते जिक्र नहीं हो रहा, होर मुद्दे की गल नहीं हो रही। नागरिकता सोध कानून ते सारा कुछ फोकस किया जा रहा, ये क्यों फोकस हो रहा कि देश के करैक्टर ते सवाल उठ रहे हैं, देश के करैक्टर ते सवाल उठाने वाले कौन है, कि बहुत सारे इहो जिहे सवाल है जिहड़े यूथ तो शुरू होए ते हुण जिहड़े वो सड़कां ते इहो जिहे भड़क चुके हैं, ते हुण तारा 144 भी लगाई जा रही है, गृह मंत्रालय चौकस हो चुका, पर सवाल यह पूछना लाज भी हैगा, CAA ते अग क्यों लगी। अब बहस क्यों कर रहे, टू द पॉइंट वे, तुहानू पॉइंट टू पॉइंट दस दिए। नागरिकता कानून ते देश के बहुते हिस्सों में प्रदर्शन हिंसक हो गया, दिल्ली समेत देश भर में रोस मुजहरे हुए, लखनऊ च माहौल तनावपूर्ण है, लखनऊ में पुलिस चौकी नूं साड़न की कोशिश की गई, मीडिया का विरोध किया गया, कई थान तारा 144 भी लगाई गई, जिंदगी रफ्तार से वड्डा असर होया, मैट्रो सेवावां ते असर होया, रेल सेवावां ते असर होया, उड़ाना ते असर होया। पुलिस प्रशासन ने लोगों नूं अफवाहों तो बचने की अपील की है, कहिंदे जिहड़े तुहानू सोशल मीडिया ज़रिए मैसेज आ रहे हैं अफवाह आ रही, उन्हां तों बचा जाए, अफवाहों दे विच सच किन्ना हैगा इह अपने आप विच बहुत वड्डा सवाल हैगा। पछमी बंगाल की मुख्यमंत्री ममता बैनर्जी ने केंद्र सरकार अगे वड्डी चुनौती रख दी है। ममता बैनर्जी ने CAA ते NRC लई UN की निगरानी हेठ रायशुमारी मंग लिया, यानी कि रेफरेंडम मंग लिया, विरोधी धिरां ने केंद्र सरकार वल्लों मोर्चा खोलिया होया, गृह मंत्रालय चौकस हो चुका। सवाल इको पूछा जाएगा, वड्डा सवाल यह पूछा जाएगा इस डिबेट के, नागरिकता सोध कानून ते देश के अमन कानून में लांबू लाने वाले कौन है, तो इन्हों का मकसद की है, इस सवाल से बहस करेंगे। पैनल साडा मौजूद है, उन्होंने तारुफ कराया, सतिंदर सिंह बैंस सीनियर जर्नलिस्ट ने, बैंस साहब थोड़ा बहुत स्वागत है, विक्रम बाबा भारतीय जनता पार्टी बुला रहे, बाबा जी थोड़ा बहुत स्वागत है, रजिता मेहता कांग्रेस स्पोक्सपर्सन है, रजिता मेहता थोड़ा बहुत स्वागत है, सुखविंदर सिंह सात स्टूडेंट ऑर्गेनाइजेशन है जिन्होंने प्रोटेस्ट भी किया PU के, उन्होंने इतने सद्या, सुखविंदर सिंह बहुत स्वागत है, तो प्रोफेसर जतेंद्र सिंह जी ये पोलीटिकल एनलिस्ट के तौर पर साडे नाल विचरणगे, प्रोफेसर जतेंद्र सिंह JNU के पास आउट है, इन्हों उतों की सारी स्थिति बारे पता है कि स्टूडेंट की चाहता है, तो स्टूडेंट तो जो सवाल पूछता है तो उस सवाल का मतलब होंगे कि जतेंद्र सिंह बहुत स्वागत है। सब तो पहला सवाल विक्रम बाबा तुम्हें करना बनता, विक्रम बाबा कि मोदी शाह मुल्क का माहौल खराब करना चाहते हैं, कि मोदी शाह मुल्क के खराब हुए माहौल में कंट्रोल नहीं कर पा रहे, असल च मामला है कि है, तुहाडे ते सवाल बहुत उठ रहे हैं। KP जी, पहला तो थोड़ा यह सवाल जड़ा है, मैनू आई विल नॉट बाय इट कि तुसी कह रहे हो कि मोदी शाह जिहड़े हैगे ने देश दा माहौल खराब कर रहे हैं, देश दा माहौल तुहाडे विरोधी कह रहे हैं, तुहाडे विरोधी कह रहे विक्रम बाबा, साडे जिहड़े विरोधी आवाज छोटी हुंदी तां शायद मैं सवाल ना करदा, विरोधी आवाज जिहड़ी उच्ची होंदी है, विरोधी ने ओह इस टाइम सिर्फ वोट बैंक दी पॉलिटिक्स कर रहे ने, मौका प्रस्ती ते लगे होए ने। जद 2019 दे विच दुबारा लोक सभा चुनाव होए ने, साडे मैनीफेस्टो दे विच स्पष्ट लिखा गया सीगा कि असीं जिहड़ा हैगा इह लैके आवांगे कैब, वोट बैंक दी पॉलिटिक्स करदे पे, लैंड ऑर्डर तुहाडे कोले आ ना, दिल्ली विच लैंड ऑर्डर तुहाडे कोले आ, UP विच लैंड ऑर्डर तुहाडे कोले, अग्गां लग रही उत्थे विक्रम बाबा, लॉ एंड ऑर्डर बिल्कुल साडे हैगा और कंट्रोल दे विच है, तुसीं बेवस हो, बिल्कुल बिल्कुल बेवस नहीं हैगे, सरकार इस लॉ नूं जिहड़ा हैगा जिहड़ा हुण एक्ट बन चुका हैगा, ਇਹ ਦੋਨਾਂ ਸਦਨਾਂ ਦੇ ਵਿੱਚ ਪਾਸ ਹੋਣ ਤੋਂ ਬਾਅਦ ਇਹਦੇ 'ਤੇ ਪੂਰੀ ਪੈਨੀ ਨਜ਼ਰ ਬਣਾਈ ਹੋਈ ਹੈ, ਔਰ ਤੁਸੀਂ ਦੇਖੋ ਸ਼ਾਮ ਹੁੰਦਿਆਂ ਜਿਹੜੇ ਵੀ ਸ਼ਰਾਰਤੀ ਤੱਤਵ ਸੀਗੇ ਉਹ ਅਰੈਸਟ ਕੀਤੇ ਗਏ ਨੇ, ਔਰ ਸ਼ਾਮ ਨੂੰ ਦਿੱਲੀ ਮੈਟਰੋ ਦੇ ਵਿੱਚ ਸਾਰੇ ਜਿਹੜੇ ਸਟੇਸ਼ਨਸ ਨੇ ਉਹ ਦੁਬਾਰਾ ਤੋਂ ਖੁੱਲ੍ਹ ਚੁੱਕੇ ਨੇ, ਔਰ ਇਹ ਜਿਹੜਾ ਹੈਗਾ ਇਹਨੂੰ ਸਖਤੀ ਨਾਲ ਲਾਗੂ ਕੀਤਾ ਜਾਏਗਾ, ਔਰ ਜਿਹੜੇ ਵੀ ਸਿਆਸੀ ਆਗੂ ਕਹਿ ਲਓ ਜਾਂ ਜਿਹੜੀ ਵੀ ਓਪੋਜੀਸ਼ਨ ਪਾਰਟੀਜ਼ ਨੇ ਉਹ ਸਾਰੀਆਂ ਸਮੇਂ-ਸਮੇਂ 'ਤੇ ਇਸ ਐਕਟ ਦੀ ਮੰਗ ਕਰਦੀਆਂ ਰਹੀਆਂ ਨੇ, ਚਾਹੇ ਉਹ ਮਮਤਾ ਬੈਨਰਜੀ ਬੰਗਾਲ ਦੇ ਵਿੱਚ ਨੇ, ਉਹਨਾਂ ਨੇ ਲੋਕ ਸਭਾ ਦੇ ਵਿੱਚ 2005 ਦੇ ਵਿੱਚ ਇਸ ਐਕਟ ਨੂੰ ਮੰਗਿਆ ਸੀਗਾ, ਸਰਦਾਰ ਮਨਮੋਹਨ ਸਿੰਘ ਜੀ ਪੂਰਵ ਪ੍ਰਧਾਨ ਮੰਤਰੀ ਦੇਖੋ ਇਹ ਜਿਹੜਾ ਧਰਮ ਦੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਇਹਦੇ ਵਿੱਚ ਸਿਰਫ ਇੱਕ ਮੈਂ ਨਹੀਂ ਕੀਤੀ, ਤੁਸੀਂ ਕਰ ਰਹੇ ਹੋ, ਇਹ ਜਿਹੜਾ ਓਪੋਜੀਸ਼ਨ ਕਰ ਰਿਹਾ ਹੈਗਾ ਇਹਦੇ ਵਿੱਚ ਬੜਾ ਸਪਸ਼ਟ ਹੈ, ਤੁਸੀਂ ਅੱਜ ਦੇਖੋ ਬਾਬਾ ਜੀ ਸਵਾਲ ਨੂੰ ਗੋਲ ਮੋਲਾ ਕਰੋ ਨਾ, ਇੱਦਾਂ ਨਹੀਂ ਚੱਲੂਗਾ, ਇੱਦਾਂ ਨਹੀਂ ਚੱਲੂਗਾ, ਇੱਦਾਂ ਨਹੀਂ ਚੱਲੂਗਾ,
ਤੁਸੀਂ ਕਹਿੰਦੇ ਮਮਤਾ ਬੈਨਰਜੀ ਨੇ ਐਕਟ ਦੀ ਮੰਗ ਕੀਤੀ ਸੀਗੀ, ਹੋਰ ਵਿਰੋਧੀ ਧਿਰਾਂ ਨੇ ਐਕਟ ਦੀ ਮੰਗ ਕੀਤੀ ਸੀ, ਕਿ ਉਹਨਾਂ ਨੇ ਇਸ ਤਰ੍ਹਾਂ ਮੰਗ ਕੀਤੀ ਸੀ? ਇਹ ਜਿੱਦਾਂ ਲਾਗੂ ਹੋਣਾ ਚਾਹੀਦਾ ਸੀ ਸਮੇਂ ਦੀ ਮੰਗ ਸੀਗੀ ਔਰ ਹੋਇਆ ਹੈਗਾ। ਸਵਾਲ ਦਾ ਜਵਾਬ ਹੈ ਜਾਂ ਨਹੀਂ ਵਿਕਰਮ ਬਾਬਾ, ਸਵਾਲ ਦਾ ਜਵਾਬ ਹੈ ਕਿ ਨਹੀਂ ਹੈ? ਮੈਂ ਤੁਹਾਨੂੰ ਜਵਾਬ ਹੀ ਦੇ ਰਿਹਾ। ਨਹੀਂ, ਮੈਂ ਇੱਕ ਸਿੰਪਲ ਸਵਾਲ ਕੀਤਾ, ਤੁਹਾਡੇ ਸਵਾਲ ਦੇ ਵਿੱਚ ਮੈਂ ਸਵਾਲ ਲੈ ਰਿਹਾ। ਮੈਨੂੰ ਤਾਂ ਪਤਾ ਹੀ ਨਹੀਂ ਸੀ ਮਮਤਾ ਬੈਨਰਜੀ ਨੇ ਮੰਗ ਕੀਤੀ ਹੈ, ਤੁਸੀਂ ਦੱਸਿਆ ਅੱਜ ਮੈਨੂੰ, ਤੁਸੀਂ ਮੈਨੂੰ ਦੱਸਿਆ ਵਿਰੋਧੀ ਧਿਰਾਂ ਨੇ ਮੰਗ ਕੀਤੀ ਸੀ, ਉਹਨੇ ਧਰਮ ਦਾ ਅਰਥ ਮੰਗ ਕੀਤੀ ਸੀ? ਮੈਂ ਤੁਹਾਨੂੰ ਇਹ ਦੱਸਣਾ, ਯੈਸ ਔਰ ਨੋ, ਜਵਾਬ ਹੈ ਕਿ ਨਹੀਂ? ਜਵਾਬ ਹੈ ਜਾਂ ਨਹੀਂ ਤੁਹਾਡੇ ਕੋਲ? ਤੁਸੀਂ ਬੇਵਜ੍ਹਾ ਦਾ ਵਿਰੋਧ ਕਰ ਰਹੇ ਹੋ, ਬਹੁਤ ਦੁਰਭਾਗਯਪੂਰਨ ਹੈ ਜਦ ਬਾਬਾ ਜੀ ਵਰਗੇ ਚੰਗੇ ਪ੍ਰਵਕਤਾ ਇਸ ਤਰੀਕੇ ਦਾ ਜਵਾਬ ਦਿੰਦੇ ਨੇ ਕਿ ਸਮੇਂ ਦੀ ਮੰਗ ਸੀ। ਸਮੇਂ ਦੀ ਮੰਗ ਹੈ ਕਿ ਦੇਸ਼ ਨੂੰ ਜਲਾਓ, ਸਮੇਂ ਦੀ ਮੰਗ ਹੈ ਕਿ ਬੱਚਿਆਂ ਨੂੰ ਬੱਚਿਆਂ ਨਾਲ ਲੜਾਓ, ਸਮੇਂ ਦੀ ਮੰਗ ਹੈ ਕਿ ਪੱਥਰਬਾਜ਼ੀਆਂ ਕਰੋ, ਸਮੇਂ ਦੀ ਮੰਗ ਹੈ, ਸਮੇਂ ਦੀ ਮੰਗ ਹੈ, ਤੁਹਾਡਾ ਨਹੀਂ ਜੀ। ਇੱਕ ਮਿੰਟ ਰਣਜੀਤ ਬੇਤਾ, ਰਣਜੀਤ ਬੇਤਾ, ਹਾਂ ਆਪਣੀ ਗੱਲ ਪੂਰੀ ਕਰੋ। ਸਮੇਂ ਦੀ ਮੰਗ ਹੈ ਕਿ ਤੁਸੀਂ ਪੱਥਰਬਾਜ਼ੀਆਂ ਕਰਾਓ, ਸਮੇਂ ਦੀ ਮੰਗ ਹੈ ਤੁਸੀਂ ਦੇਸ਼ ਨੂੰ 6-6 ਵਾਰੀ ਜਲਾਓ, ਸ਼ਰਮ ਕਰ ਲਓ। ਤੁਸੀਂ ਆਪਣੀ ਇੰਨੀ ਤੁਹਾਡੇ ਹਿੰਦੂ ਰਾਸ਼ਟਰਵਾਦ ਦਾ ਏਜੰਡਾ ਤੁਹਾਡੇ ਤੇ ਹਾਵੀ ਹੋ ਗਿਆ ਕਿ ਤੁਸੀਂ ਅੱਜ ਬੱਚੇ ਵੀ ਨਹੀਂ ਬਖਸ਼ੇ। ਹਰ ਯੂਨੀਵਰਸਿਟੀ, ਹਰ ਕਾਲਜ ਵਿੱਚ ਪੱਥਰਬਾਜ਼ੀਆਂ ਹੋ ਰਹੀਆਂ ਨੇ, ਬੱਚੇ ਬੱਚੇ ਨਾਲ ਲੜ ਰਹੇ ਨੇ, ਖੂਨ ਖਰਾਬਾ ਹੋ ਰਿਹਾ। ਇਹ ਤੁਸੀਂ ਚਾਹੁੰਦੇ ਕੀ ਹੋ? ਇਹ ਦੁਬਾਰਾ ਤੁਸੀਂ ਪਾਰਟੀਸ਼ਨ ਲਿਆਉਣਾ ਚਾਹੁੰਦੇ ਹੋ? ਸੁਖਵਿੰਦਰ ਸਿੰਘ, ਯੂਥ ਸੜਕਾਂ ਤੇ ਕਿਉਂ ਆ ਗਿਆ? ਤੁਸੀਂ ਲੋਕ ਵੀ ਸੜਕਾਂ ਤੇ ਆਏ ਸੀਗੇ, ਜਿਹੜਾ ਤੁਸੀਂ ਪ੍ਰੋਟੈਸਟ ਕਰਦੇ ਹੋ ਤੇ ਜਿਹੜਾ ਉਧਰ ਪ੍ਰੋਟੈਸਟ ਹੋ ਰਿਹਾ, ਉਸ ਪ੍ਰੋਟੈਸਟ ਦੇ ਵਿੱਚ ਅੰਤਰ ਕਿਉਂ ਹੈਗਾ? ਦੇਖੋ, ਇਹ ਜਿਹੜਾ ਪਹਿਲਾਂ ਤਾਂ ਬਿੱਲ ਪਾਸ ਕੀਤਾ ਤੇ ਕਾਨੂੰਨ ਬਣਾਇਆ, ਇਹਦੇ ਵਿਰੋਧ ਦੋ ਤਰ੍ਹਾਂ ਦੇ ਨੇ। ਇਹ ਪੰਜਾਬ ਦੇ ਲੋਕ ਸੁਣ ਰਹੇ ਨੇ, ਇਹ ਗੱਲ ਬਹੁਤ ਘੱਟ ਲੋਕਾਂ ਨੂੰ ਸਮਝ 'ਚ ਆ ਰਹੀ ਆ। ਇੱਕ ਵਿਰੋਧ ਮੁਸਲਿਮ ਪੱਖ ਵਾਲਾ ਆ ਅਤੇ ਇੱਕ ਵਿਰੋਧ ਜਿਹੜਾ ਉੱਤਰ ਪੂਰਬੀ ਸੂਬਿਆਂ ਦਾ ਆ। ਉੱਤਰ ਪੂਰਬੀ ਸੂਬਿਆਂ ਦਾ ਆਪਣਾ ਜਿਹੜਾ ਉਹਨਾਂ ਦਾ ਸੱਭਿਆਚਾਰ ਆ ਜਾਂ ਆਪਣੀ ਵਿਲੱਖਣਤਾ, ਉਹਨੂੰ ਬਚਾਉਣ ਦਾ ਵਿਰੋਧ ਆ ਕਿ ਉਹ ਚਾਹੁੰਦੇ ਆ ਕਿ ਜਿਹੜੇ ਬਾਹਰੀ ਲੋਕ ਨੇ, ਖਾਸ ਤੌਰ 'ਤੇ ਜਿਹੜਾ ਬੀਜੇਪੀ ਬਿੱਲ ਲਾ ਕੇ ਆਈ ਹੈ, ਇਹਦੇ ਪਿੱਛੇ ਬੀਜੇਪੀ ਦੀ ਨੀਤ ਇਹ ਆ ਕਿ ਇਹ ਉੱਥੇ ਜਿਹੜਾ ਬੰਗਲਾਦੇਸ਼ ਜਾਂ ਹੋਰ ਥਾਵਾਂ ਤੋਂ ਜਿਹੜਾ ਹਿੰਦੂ ਲੋਕ ਨੇ, ਉਹਨਾਂ ਦੀ ਆਬਾਦੀ ਨੂੰ ਉਹਨਾਂ ਖੇਤਰਾਂ ਦੇ ਵਿੱਚ ਉੱਥੇ ਬਸਤੀਆਂ ਬਣਾਉਣਾ ਚਾਹੁੰਦੀ ਆ ਅਤੇ ਆਪਣੀ ਜਿਹੜੀ ਹਿੰਦੁੱਤਵ ਦੀ ਰਾਜਨੀਤੀ ਆ ਉਹਦੇ ਲਈ ਇੱਕ ਵੋਟ ਬੈਂਕ ਪੱਕਾ ਕਰਨਾ ਚਾਹੁੰਦੀ ਆ, ਅਤੇ ਉੱਥੇ ਲਗਾਤਾਰ ਜਿਹੜਾ ਪਹਿਲਾ ਵਿਰੋਧ ਵੱਡਾ ਹੋਇਆ ਸ਼ੁਰੂ ਉੱਥੋਂ ਹੋਇਆ। ਸੁਖਵਿੰਦਰ ਸਿੰਘ, ਇਸ ਪੋਲੀਟਿਕਸ ਤੇ ਡਿਬੇਟ ਹੋ ਰਹੀ ਆ, ਸਵਾਲ ਇਹ ਹੈਗਾ ਜਿਹੜਾ ਇੱਥੇ ਪ੍ਰੋਟੈਸਟ ਹੋ ਰਿਹਾ ਤੇ ਉੱਥੇ ਜਿਹੜਾ ਪ੍ਰੋਟੈਸਟ ਹੋ ਰਿਹਾ, ਉਹਦੇ ਵਿੱਚ ਅੰਤਰ ਕਿਉਂ ਹੈਗਾ? ਮੇਰਾ ਸਵਾਲ ਇਹ ਆ, ਕੋਈ ਅੰਤਰ ਨਹੀਂ ਹੈ ਪ੍ਰੋਟੈਸਟ ਦੇ, ਇਸੇ ਕਰਕੇ ਮੈਂ ਗੱਲ ਕਹਿਣੀ ਚਾਹੁੰਦੀ, ਪਰ ਤੁਸੀਂ ਸਵਾਲ ਅੱਗੇ ਤੋਰਤਾ ਤਾਂ ਮੈਂ ਕਹਿੰਦਾ ਜਿਹੜਾ ਅਸੀਂ ਵਿਰੋਧ ਕੀਤਾ ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ GNDU 'ਚ ਵਿਦਿਆਰਥੀਆਂ ਨੇ ਪੰਜਾਬ ਦਿਆਂ ਨੇ, ਉਹਦਾ ਮੁੱਖ ਏਜੰਡਾ ਇਹ ਸੀ ਕਿ ਜਿਵੇਂ BJP ਆ, BJP ਨੇ ਪੁਲਿਸ ਨੂੰ ਵਰਤਿਆ ਦਿੱਲੀ ਦੀ ਨੂੰ, ਅਤੇ ਜਿਹੜੇ ਦੋ ਮਾਈਨੋਰਟੀ ਇੰਸਟੀਚਿਊਟਸ ਨੇ ਜਾਮੀਆ ਮਿਲੀਆ ਇਸਲਾਮੀਆ ਅਤੇ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ, ਖਾਸ ਤੌਰ 'ਤੇ ਮੁਸਲਿਮ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਇਆ, ਅੱਤਵਾਦੀਆਂ ਵਾਂਗ ਦਹਿਸ਼ਤਗਰਦਾਂ ਦੇ ਵਾਂਗ ਧੱਕੇ ਨਾਲ ਯੂਨੀਵਰਸਿਟੀਆਂ 'ਚ ਪੁਲਿਸ ਦਾਖਲ ਹੁੰਦੀ ਆ ਅਤੇ ਉੱਥੇ ਲਾਇਬ੍ਰੇਰੀ 'ਚ ਬੈਠੇ ਬੱਚਿਆਂ ਦੇ ਉੱਤੇ ਕੀ ਹੁਣ ਸਾਨੂੰ ਪੜ੍ਹਨ 'ਤੇ ਵੀ ਰੋਕਾਂ ਨੇ, ਉੱਥੇ ਅੱਥਰੂ ਗੈਸ ਦੇ ਗੋਲੇ ਸੁੱਟਦੀ ਆ ਅਤੇ ਵਿਦਿਆਰਥੀਆਂ ਨੂੰ ਜਿਵੇਂ ਕੁੱਟਿਆ ਮਾਰਿਆ ਜਾਂਦਾ, ਇਹ ਅੱਤਵਾਦੀ ਪੁਲਿਸ ਜਿਹੜੀ ਦਾ ਜਿਹੜਾ ਸਾਰਾ ਉਹਦੀ ਕਰੂਰਤਾ ਸੀ ਉਹਦੇ ਖਿਲਾਫ ਜਿਹੜਾ ਵਿਰੋਧ ਆ ਉਹ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਜ਼ਬਰਦਸਤ ਵਿਰੋਧ ਕੀਤਾ ਆ ਅਤੇ ਅਸੀਂ ਇੱਥੋਂ ਮੈਸੇਜ ਦਿੱਤਾ ਆ ਕਿ ਖਾਸ ਤੌਰ 'ਤੇ ਪੰਜਾਬ ਦਾ ਸਿੱਖ, ਅਸੀਂ ਸਿੱਖ ਵਿਦਿਆਰਥੀ ਹਾਂ ਅਤੇ ਅਸੀਂ ਮੁਸਲਿਮ ਵਿਦਿਆਰਥੀਆਂ ਦੇ ਨਾਲ ਜੇ ਘੱਟ ਗਿਣਤੀਆਂ ਨੂੰ ਭਾਜਪਾ ਹਿੰਦੁੱਤਵ ਦੇ ਏਜੰਡੇ ਨਾਲ ਇੱਥੇ ਦਬਾਉਣਾ ਚਾਹੁੰਦੀ ਆ ਤਾਂ ਅਸੀਂ ਉਹਨਾਂ ਮੁਸਲਿਮ ਵਿਦਿਆਰਥੀਆਂ ਦੇ ਨਾਲ ਖੜ੍ਹੇ ਹਾਂ। ਅਤੇ ਇਸੇ ਜਿਹੜੀ ਦੂਜੀ ਗੱਲ ਆ CAA ਆ, ਉਹਦੇ ਵਿੱਚ ਜਿਹੜਾ ਸਿੱਖਾਂ ਦਾ ਸਰਬੱਤ ਦੇ ਭਲੇ ਦਾ ਕਨਸੈਪਟ ਆ, ਜਿਹੜਾ ਸਾਂਝੀਵਾਲਤਾ ਦਾ ਕਨਸੈਪਟ ਆ, ਉਸ ਨੂੰ ਹਿੰਦੁੱਤਵ ਦੇ ਨਾਂ ਤੇ BJP ਢਾਲ ਆ ਰਹੀ ਹੈ, ਭਾਵੇਂ ਬਾਬਰੀ ਮਸਜਿਦ ਦਾ ਬਣਾਉਣ ਸੀ। ਬਹੁਤ ਅਹਿਮ ਸਵਾਲ ਵਿਕਰਮ ਬਾਬਾ, ਬਹੁਤ ਅਹਿਮ ਸਵਾਲ ਹੈਗਾ, ਜਿਹੜਾ ਸਰਬੱਤ ਦਾ ਭਲਾ ਦਾ ਕਨਸੈਪਟ ਆ ਉਹ ਇਹ ਕਹਿ ਰਹੇ ਆ ਕਿ ਸਿੱਖ ਆਉਂਦਾ, ਮੈਂ ਕਹੂੰਗਾ ਕਿ ਪੂਰੀ ਦੁਨੀਆ ਦਾ ਇਹ ਕਨਸੈਪਟ ਹੋਣਾ ਚਾਹੀਦਾ ਸਰਬੱਤ ਦਾ ਭਲਾ, ਤੁਸੀਂ ਉਸ ਕਨਸੈਪਟ ਨੂੰ ਖਤਮ ਕਰ ਰਹੇ ਹੋ। ਇਹ ਕਨਸੈਪਟ ਖਤਮ ਨਹੀਂ ਹੋ ਰਿਹਾ, ਪਹਿਲਾਂ ਮੈਂ ਇੱਕ ਇਸ ਓਪਰਚੁਨਿਟੀ ਨੂੰ ਮੈਂ ਲੈਣਾ ਚਾਹਾਂਗਾ ਕਿ ਜਿਹੜਾ ਸਿਟੀਜ਼ਨ ਅਮੈਂਡਮੈਂਟ ਐਕਟ ਹੁਣ ਬਣ ਗਿਆ ਹੈਗਾ, ਇਹ ਤੋਂ ਬਿਲਕੁਲ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ ਹੈਗੀ, ਇਹ ਕਿਸੇ ਵੀ ਐਂਟੀ ਨਾ ਐਂਟੀ ਮੁਸਲਿਮ ਹੈ ਨਾ ਕੁਛ ਹੈ। ਮੈਡਮ ਹੁਣ ਮੈਂ ਬੋਲ ਰਿਹਾ, ਤੁਸੀਂ ਨਾ ਬੋਲੋ, ਇਹਦੇ ਵਿੱਚ ਬੜਾ ਸਪਸ਼ਟ ਹੈ, ਉਹ NRC ਦੇ ਵਿੱਚ ਆਊਗਾ, ਉਹ NRC ਦੇ ਵਿੱਚ ਆਏਗਾ, ਉਹਦਾ ਕਾਨੂੰਨ ਵੀ ਬਣੂਗਾ, ਕਿਉਂਕਿ ਮੈਨੀਫੈਸਟੋ ਦੇ ਵਿੱਚ ਅਸੀਂ ਉਸ ਚੀਜ਼ ਨੂੰ ਬੜੇ ਪੂਰੀ ਤਰ੍ਹਾਂ ਨਾ ਕਰੋ, ਇਦਾਂ ਨਾ ਕਰੋ, ਪੂਰੀ ਤਰ੍ਹਾਂ ਅਸੀਂ ਉਹਨੂੰ ਡਿਟਰਮਿੰਟ ਹੈਗੇ ਕਰਨ ਦੇ ਵਿੱਚ। ਦੇਖੋ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਜਿਹੜੇ ਬੰਗਲਾਦੇਸ਼, ਪਾਕਿਸਤਾਨ, ਅਫਗਾਨਿਸਤਾਨ ਦੇ ਵਿੱਚ ਹਿੰਦੂ ਆਪਣੇ ਜਿਹੜੇ ਹਿੰਦੂ ਭਾਈਚਾਰਾ ਕਹਿ ਲਓ, ਈਸਾਈ ਜਿਹੜੇ ਹੈਗੇ ਨੇ, ਆਪਣੇ ਹੋਰ ਜਿਹੜੀਆਂ ਕਮਿਊਨਿਟੀਜ਼ ਨੇ, ਘੱਟ ਗਿਣਤੀਆਂ ਜਿਹਨੂੰ ਆਪਾਂ ਕਹਿੰਦੇ ਹਾਂ,
ਉਹਨਾਂ ਨੂੰ ਉੱਥੇ ਉਹਨਾਂ ਦਾ ਬਹੁਤ ਬੁਰਾ ਹਾਲ ਸੀਗਾ, ਉਹਨਾਂ ਦੀ ਪਰਸੈਂਟੇਜ ਜਿਹੜੀ ਹੈਗੀ ਹੈ ਉਹਨਾਂ ਦੀ ਬਹੁਤ ਬਹੁਤ ਬੁਰੀ ਹਾਲਤ ਸੀਗੀ। ਮੈਂ ਛੋੜਾ ਰਿਹਾ, ਮੈਂ ਛੋੜਾ ਬ੍ਰੇਕ ਲੈਣਾ ਮੈਂ ਵਾਰ ਵਾਰ ਕੋਸ਼ਿਸ਼ ਕਰ ਰਿਹਾ ਕਿ ਬਹਿਸ ਆ ਜਿਹੜੀ ਉਹ ਸੰਜੀਦਾ ਹੋਣੀ ਚਾਹੀਦੀ ਹੈ, ਤੱਥਾਂ ਆਧਾਰਿਤ ਹੋਣੀ ਚਾਹੀਦੀ ਹੈ। ਜਦੋਂ ਬਹਿਸ ਇਹੋ ਜਿਹੀ ਹੋਵੇਗੀ ਨਾ ਤੁਹਾਨੂੰ ਕੁਝ ਸਮਝ ਆਵੇਗਾ, ਫਿਰ ਤੁਸੀਂ ਸਵਾਲ ਕਰਦੇ ਹੋ ਕਿ ਮੀਡੀਆ ਇਸ 'ਤੇ ਬਹਿਸ ਨਹੀਂ ਕਰਾਉਣਾ ਚਾਹੁੰਦਾ। ਅਸੀਂ ਚਾਹੁੰਦੇ ਹਾਂ ਬਹਿਸ ਹੋਵੇ, ਪਰ ਸਿਆਸਤਦਾਨ ਕਿੰਨਾ ਚਾਹੁੰਦੇ ਹੈਗੇ, ਸਵਾਲ ਇਹ ਹੈਗਾ। ਅਤੇ ਸਵਾਲ ਇਹ ਵੀ ਪੁੱਛਣਾ ਜਾਣਾ ਲਾਜ਼ਮੀ ਹੈਗਾ ਕਿ ਨਾਗਰਿਕਤਾ ਕਾਨੂੰਨ 'ਤੇ ਹੰਗਾਮੇ ਨਾਲ ਹੋਵੇਗਾ ਕੀ, ਕਿਉਂਕਿ ਸੰਸਦ ਵਿੱਚ ਪਾਸ ਹੋ ਚੁੱਕਿਆ। ਮੇਰੇ ਤੋਂ ਵਾਪਸ ਆ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਨਾਗਰਿਕਤਾ ਸੋਧ ਕਾਨੂੰਨ 'ਤੇ ਦੇਸ਼ ਦੇ ਅਮਨ ਕਾਨੂੰਨ ਨੂੰ ਲਾਂਭੂ ਲਾਉਣ ਵਾਲੇ ਕੌਣ ਹੈਗੇ? ਜਤਿੰਦਰ ਸਿੰਘ ਜੀ, ਸਵਾਲ ਇਹ ਆਪਣੇ ਆਪ ਵਿੱਚ ਬਹੁਤ ਮਹੱਤਵਪੂਰਨ ਹੈਗਾ ਕਿ ਹੰਗਾਮੇ ਨਾਲ ਕੁਛ ਹੋ ਜਾਵੇਗਾ। ਮਾਮਲਾ ਸੁਪਰੀਮ ਕੋਰਟ ਵਿੱਚ ਪਟੀਸ਼ਨਾਂ ਪਈਆਂ ਹੋਈਆਂ 59, ਉਸ ਤੋਂ ਅੱਗੇ ਹੋਰ ਵੀ ਪੈ ਜਾਣਗੀਆਂ। ਸਵਾਲ ਇਹ ਹੈਗਾ ਕਿ ਇਸ ਹੰਗਾਮੇ ਦੇ ਨਾਲ ਹਾਸਲ ਕੀ ਹੋਵੇਗਾ? ਦੇਖੋ ਜੀ, ਜਦੋਂ ਲੋਕਤੰਤਰ 'ਚ ਜਿਹੜੀ ਜ਼ਿੰਮੇਵਾਰੀ ਸਰਕਾਰਾਂ ਦੀ ਲੱਗਦੀ ਹੈ ਉਹ ਹੁੰਦੀ ਹੈ ਦੇਸ਼ ਦੇ ਲੋਕਾਂ ਦੀ ਸੁਰੱਖਿਆ ਨੂੰ ਇਨਸ਼ੋਰ ਕਰਨਾ ਅਤੇ ਉਹਨਾਂ ਦੇ ਰਾਈਟਸ ਨੂੰ ਇਨਸ਼ੋਰ ਕਰਨਾ। ਜਦੋਂ ਸਰਕਾਰਾਂ ਆਪਣੀ ਉਸ ਜ਼ਿੰਮੇਵਾਰੀ ਤੋਂ ਹੱਥ ਧੋਂਦੀਆਂ ਨੇ ਅਤੇ ਲੋਕਾਂ ਕੋਲ ਹੋਰ ਕੋਈ ਚਾਰਾ ਬਚਦਾ ਨਹੀਂ ਹੈ, ਲੋਕਾਂ ਨੂੰ ਆਪਣੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਨਾ। ਪਰ ਅੱਗ ਲਾਉਣਾ ਤਾਂ ਕੋਈ ਚਾਰਾ ਨਹੀਂ ਹੈਗਾ ਨਾ? ਇਹ ਗੱਲ ਥੋੜ੍ਹੀ ਠੀਕ ਹੈ, ਅੱਗ ਲਾਉਣਾ ਕੋਈ ਚਾਰਾ ਨਹੀਂ ਹੈਗਾ। ਮੈਂ ਥੋੜ੍ਹਾ ਜਿਹਾ ਇਹਦੇ ਤੋਂ ਹਟ ਕੇ ਇੱਕ ਗੱਲ ਜਿੱਥੋਂ ਸ਼ੁਰੂ ਕਰਨੀ ਚਾਹੁੰਦਾ ਉਹ ਇਹ ਹੈ ਵੀ ਦਰਅਸਲ ਜਿਹੜਾ ਇਹ ਕਾਨੂੰਨ ਪਾਸ ਹੋਇਆ ਹੈ ਇਹ ਹਿੰਦੁਸਤਾਨ ਦੀ ਜਿਹੜੀ ਆਤਮਾ ਹੈ, ਜਿਹੜੀ ਫਾਊਂਡੇਸ਼ਨ ਹੈ, ਇਹ ਉਹਦੇ 'ਤੇ ਬਹੁਤ ਕਰਾਰੀ ਚੋਟ ਹੈ। ਉਹ ਮੈਂ ਇਸ ਕਰਕੇ ਗੱਲ ਕਹਿ ਰਿਹਾ ਵੀ ਜੇ ਤੁਸੀਂ ਕੋਨਸਟੀਟਿਊਸ਼ਨ ਨੂੰ ਪੜ੍ਹਨਾ ਹੋਵੇ ਉਹਦੇ 'ਚ ਆਰਟੀਕਲ 5 ਸਿਟੀਜ਼ਨਸ਼ਿਪ ਦੇ ਬਾਰੇ ਦੱਸਦਾ। ਉਹ ਆਰਟੀਕਲ 5 ਇਹ ਕਹਿੰਦਾ ਹੈ ਵੀ ਜੇ ਤਾਂ ਤੁਸੀਂ ਇਸ ਹਿੰਦੁਸਤਾਨ 'ਚ ਜੰਮੇ ਹੋ ਤਾਂ ਤੁਸੀਂ ਨਾਗਰਿਕ ਹੋ ਸਕਦੇ ਹੋ, ਤੁਹਾਡੇ ਮਾਂ ਬਾਪ ਇਸ ਹਿੰਦੁਸਤਾਨ 'ਚ ਜੰਮੇ ਨੇ ਤਾਂ ਤੁਸੀਂ ਨਾਗਰਿਕ ਹੋ ਸਕਦੇ ਹੋ, ਜਾਂ ਇੱਥੋਂ ਤੁਸੀਂ 5 ਸਾਲ ਤੋਂ ਵੱਧ ਦੇ ਵਕਫੇ 'ਤੇ ਰਹਿੰਦੇ ਹੋ ਤਾਂ ਤੁਸੀਂ ਨਾਗਰਿਕ ਹੋ ਸਕਦੇ ਹੋ। ਇਹਦੇ 'ਚ ਰਿਲੀਜਨ ਦਾ ਕਿਤੇ ਕੋਈ ਥਾਂ ਨਹੀਂ ਹੈਗੀ। ਉਹ ਤੋਂ ਬਾਅਦ ਇਹਦੇ 'ਚ ਬਹੁਤ ਸਾਰੀਆਂ ਅਮੈਂਡਮੈਂਟਸ ਵੀ ਹੋਈਆਂ। ਇੱਕ ਅਮੈਂਡਮੈਂਟ ਹੋਈ ਵੀ ਤੁਸੀਂ 1950 ਤੋਂ ਲੈ ਕੇ 1987 ਤੱਕ ਜੇ ਹੈਗੇ ਹੋ, ਜੇ ਤੁਸੀਂ ਇੱਥੇ ਪੈਦਾ ਹੋਏ ਹੋ ਫਿਰ ਤੁਸੀਂ ਇਸ ਮੁਲਕ ਦੇ ਨਾਗਰਿਕ ਹੋ ਸਕਦੇ ਹੋ। 1987 'ਚ ਅਮੈਂਡਮੈਂਟ ਹੋਈ 1987 ਤੋਂ ਲੈ ਕੇ 2003 ਤੱਕ, ਜੇ ਤੁਸੀਂ ਜਾਂ ਤੁਹਾਡੇ ਮਾਪੇ ਇੱਥੇ ਪੈਦਾ ਹੋਏ ਨੇ ਤਾਂ ਤੁਸੀਂ ਨਾਗਰਿਕ ਹੋ ਸਕਦੇ ਹੋ। 2003 'ਚ ਅਮੈਂਡਮੈਂਟ ਹੋਈ, ਜੇ ਤੁਹਾਡੇ ਦੋਨੇ ਮਾਪੇ ਇੱਥੇ ਪੈਦਾ ਹੋਏ ਨੇ ਜਾਂ ਦੋਨੇ ਮਾਪਿਆਂ 'ਚੋਂ ਇੱਕ ਇੱਥੇ ਪੈਦਾ ਹੋਇਆ ਅਤੇ ਦੂਜਾ ਇਲੀਗਲ ਇਮੀਗ੍ਰੈਂਟ ਨਹੀਂ ਹੈ ਤਾਂ ਤੁਸੀਂ ਇਸ ਮੁਲਕ ਦੇ ਵਾਸੀ ਹੋ ਸਕਦੇ ਹੋ, ਸਿਟੀਜ਼ਨ ਹੋ ਸਕਦੇ ਹੋ, ਨਾਗਰਿਕ ਹੋ ਸਕਦੇ ਲੀਗਲ ਇਮੀਗ੍ਰੈਂਟ ਦੇ ਨਾਲ। ਠੀਕ ਹੈ, ਹੁਣ ਇਹਨਾਂ ਸਾਰਿਆਂ 'ਚ ਕਿਤੇ ਵੀ ਰਿਲੀਜਨ ਦਾ ਕੋਈ ਮਸਲਾ ਆਉਂਦਾ ਹੀ ਨਹੀਂ ਹੈਗਾ। ਇਸ ਕਰਕੇ ਮੈਂ ਕਹਿ ਰਿਹਾ ਵੀ ਇਹ ਜਿਹੜਾ ਸੰਵਿਧਾਨ ਜਦੋਂ ਲਿਖਿਆ ਗਿਆ ਉਸ ਸੰਵਿਧਾਨ ਨੇ ਇਸ ਰਿਲੀਜਨ ਦੇ ਆਧਾਰ 'ਤੇ ਨਾਗਰਿਕਤਾ ਨੂੰ, ਇਸ ਰਿਲੀਜਨ ਦੇ ਆਧਾਰ 'ਤੇ ਹੱਕਾਂ ਨੂੰ ਡਿਨਾਈ ਕਰਿਆ, ਖਾਰਿਜ ਕਰਿਆ। ਪਾਰਟੀਸ਼ਨ ਜਿਹੜੀ ਹੋਈ ਉਹ ਹਿੰਦੁਸਤਾਨ ਨੇ ਕਦੀ ਵੀ ਧਰਮ ਦੇ ਆਧਾਰ 'ਤੇ ਪਾਰਟੀਸ਼ਨ ਨਹੀਂ ਕੀਤੀ। ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਤੁਸੀਂ ਧਰਮ ਨੂੰ ਵਿੱਚ ਲੈ ਕੇ ਆਉਂਦੇ ਹੋ ਨਾਗਰਿਕ ਹੋਣ ਦੇ ਨਾਂ 'ਤੇ, ਤੁਸੀਂ ਜਮਹੂਰੀਅਤ ਦਾ ਕਤਲ ਕਰਦੇ ਹੋ। ਇਸ ਤਰੀਕੇ ਨਾਲ ਕਤਲ ਕਰਦੇ ਹੋ ਕਿਉਂਕਿ ਜਮਹੂਰੀਅਤ 'ਚ ਮਨੁੱਖ ਦੇ ਤੌਰ 'ਤੇ ਮਨੁੱਖੀ ਅਧਿਕਾਰਾਂ ਦੀ ਗੱਲ ਪਹਿਲਾਂ ਆਉਂਦੀ ਹੈ। ਤੁਹਾਡਾ ਰਿਲੀਜਨ ਕਿਆ ਹੋਏਗਾ, ਤੁਹਾਡੀ ਕਾਸਟ ਕਿਆ ਹੋਏਗੀ, ਤੁਹਾਡਾ ਜੈਂਡਰ ਕਿਆ ਹੈ, ਇਹਦਾ ਮੁੱਦਾ ਬਾਅਦ 'ਚੋਂ ਆਉਂਦਾ। ਇਸ ਕਰਕੇ ਮੈਨੂੰ ਲੱਗਦਾ ਵੀ ਇਹ ਉਸ ਸੰਵਿਧਾਨ 'ਤੇ ਜਿਨ੍ਹਾਂ ਨੇ ਇਹ ਸੰਵਿਧਾਨ ਨੂੰ ਘੜਿਆ ਅਤੇ ਜਿਹੜੀ ਇਸ ਹਿੰਦੁਸਤਾਨ ਦੀ ਆਤਮਾ ਹੈ ਇਹ ਉਹਦੇ 'ਤੇ ਸਿੱਧਾ ਸਿੱਧਾ ਹਮਲਾ ਹੈ। ਹੁਣ ਆਪਾਂ ਗੱਲ ਕਰ ਰਹੇ ਹਾਂ ਸਿਰਫ CAA ਦੀ। ਇਹ ਅਮੈਂਡਮੈਂਟ ਦੇ ਤੌਰ 'ਤੇ ਆਇਆ ਅਤੇ ਇਹ ਐਕਟ ਦੇ ਤੌਰ 'ਤੇ ਪਾਸ ਹੋ ਗਿਆ। ਇਹਦੇ ਨਾਲ ਇੱਕ ਚੀਜ਼ ਜੁੜਦੀ ਹੈ, NRC ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ। ਹੁਣ ਇਹਦੇ 'ਚ ਜਿਹੜੀ ਇਹ ਗੱਲ ਵਾਰ ਵਾਰ ਕਹਿੰਦੇ ਨੇ ਵੀ ਉੱਥੇ ਪ੍ਰਤਾੜਿਤ ਹੋਏ, ਉੱਥੇ ਪ੍ਰੋਸੀਕਿਊਟ ਹੋਏ, ਜੇ ਤੁਸੀਂ ਐਕਟ ਦੀ ਅਮੈਂਡਮੈਂਟ ਪੜ੍ਹਦੇ ਹੋ ਇਹਦੇ 'ਚ ਪ੍ਰੋਸੀਕਿਊਸ਼ਨ ਨਾਂ ਦੀ ਕੋਈ ਨਹੀਂ ਗੱਲ ਲਿਖੀ ਹੋਈ। ਸਿਰਫ ਇੰਨਾ ਕੁ ਕਿਹਾ ਗਿਆ ਵੀ ਇਹ ਜਿਹੜੇ 3 ਮੁਲਕ ਨੇ, ਪਾਕਿਸਤਾਨ ਹੈ, ਬੰਗਲਾਦੇਸ਼, ਅਫਗਾਨਿਸਤਾਨ ਹੈ, ਇਹਨਾਂ 'ਚੋਂ ਇਹ ਜਿਹੜੀਆਂ 6 ਘੱਟ ਗਿਣਤੀਆਂ ਨੇ, ਹਿੰਦੂ ਨੇ, ਸਿੱਖ ਨੇ, ਈਸਾਈ ਨੇ, ਪਾਰਸੀ ਨੇ, ਜੈਨੀ ਨੇ, ਬੋਧੀ ਨੇ, ਇਹਨਾਂ ਨੂੰ ਅਸੀਂ ਇੱਥੇ ਆਉਣ ਦੀ ਜਾਂ ਸ਼ਰਨ ਦੀ ਜਾਂ ਸਿਟੀਜ਼ਨ ਦੀ ਦੇਵਾਂਗੇ ਇਜਾਜ਼ਤ। ਅਤੇ ਜਿਹੜਾ ਐਕਟ ਹੈ ਉਹ ਕਿਸੇ ਪ੍ਰੋਸੀਕਿਊਸ਼ਨ ਦੀ ਗੱਲ ਨਹੀਂ ਕਰਦਾ, ਉਹ ਕਿਸੇ ਵੀ ਤਰੀਕੇ ਦੀ ਸਾਰੀ ਜਵਾਨੀ ਕਲਾਮੀ ਹੈ, ਸਾਰੀ ਜਵਾਨੀ ਕਲਾਮੀਆਂ ਨੇ, ਇਹਦੇ 'ਚ ਕੁਛ ਕੋਈ ਫੈਕਟ ਨਹੀਂ ਹੈ। ਆ ਮੇਰੇ ਕੋਲ ਐਕਟ ਪਿਆ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਅਤੇ ਉਹ ਵੀ ਇਹ ਹੈ ਵੀ ਜਿਹੜਾ 2014 ਤੋਂ ਬਾਅਦ, ਦਸੰਬਰ 2014 ਤੋਂ ਬਾਅਦ ਜਿਹੜਾ ਵੀ ਇੱਥੇ ਆਇਆ ਹੈ ਇਹਨਾਂ 6 ਚੋਂ ਹੈ ਅਤੇ ਇਹਨਾਂ 3 ਮੁਲਕਾਂ ਚੋਂ ਹੈ, ਉਹਨੂੰ ਅਸੀਂ ਸਿਟੀਜ਼ਨਸ਼ਿਪ ਦੇਵਾਂਗੇ। ਇਸ ਕਰਕੇ ਮੈਨੂੰ ਲੱਗਦਾ ਵੀ ਇੱਕ ਤਾਂ ਇਹ ਸਾਰਾ ਝੂਠ ਦਾ ਪਲੰਦਾ ਹੈ, ਕਦੀ ਵੀ ਅਸੀਂ ਨਾਗਰਿਕਾਂ ਨੂੰ, ਦਰਅਸਲ ਜਦੋਂ ਲੋਕਤੰਤਰ ਦੀ ਵਾਰੀ ਆਉਂਦੀ ਹੈ ਲੋਕਤੰਤਰ 'ਚ ਨਾਗਰਿਕ ਹੋਣ ਦਾ ਮਤਲਬ ਕਿਆ ਹੁੰਦਾ ਹੈ? ਨਾਗਰਿਕ ਹੋਣ ਦਾ ਮਤਲਬ ਹੁੰਦਾ ਵੀ ਇਹ ਅਧਿਕਾਰ ਤੋਂ ਬਾਅਦ ਤੁਸੀਂ ਸਾਰੇ ਅਧਿਕਾਰ ਲੈਣ ਦੇ ਯੋਗ ਹੋ ਜਾਂਦੇ ਹੋ। ਸੋ ਦਿਸ ਇਜ਼ ਅ ਸਿਟੀਜ਼ਨਸ਼ਿਪ ਇਜ਼ ਅ ਰਾਈਟ ਟੂ ਡਿਮਾਂਡ। ਬੇਸਿਕਲੀ ਉਦੋਂ ਬਾਅਦ ਵੋਟਿੰਗ ਪਾਉਣ ਦਾ ਅਧਿਕਾਰ ਵੀ ਹੈ, ਤੁਹਾਨੂੰ ਵੋਟ ਦਾ ਅਧਿਕਾਰ ਵੀ ਪਾਉਣ ਦਾ ਅਧਿਕਾਰ ਵੀ ਹੈ, ਉਹਦੇ ਬਾਅਦ ਬਾਕੀ ਸਾਰੇ ਵੋਟਾਂ ਸਾਰੀਆਂ, ਉਹਦੇ ਤੋਂ ਬਾਅਦ ਬਾਕੀ ਸਾਰੇ ਵੋਟਾਂ ਸਾਰੀਆਂ, ਵੋਟਾਂ ਦੀ ਰਾਜਨੀਤੀ ਤਾਂ ਵੱਡੀ ਹੈਗੀ ਹੋਈ ਹੈਗੀ ਹੈ, ਪਰ ਮਸਲਾ ਇਹ ਵੀ ਹੈ ਵੀ ਤੁਸੀਂ ਇਸ ਮੁਲਕ ਦੀ ਜਿਹੜੀ ਨੀਂਹ ਰੱਖੀ ਗਈ
1947 ਦੀ ਪਾਰਟੀਸ਼ਨ ਤੋਂ ਬਾਅਦ ਉਸ ਨੀਂਹ ਨੂੰ ਹਿਲਾ ਦੇਣਾ ਚਾਹੁੰਦੇ ਹੋ? ਸਤਿੰਦਰ ਬੈਂਸੇ ਬਹੁਤ ਅਹਿਮ ਸਵਾਲ ਹੈਗਾ, ਉਸ ਨੀਂਹ ਨੂੰ ਹਿਲਾ ਦੇਣਾ ਚਾਹੁੰਦੇ ਨੇ ਜਤਿੰਦਰ ਸਿੰਘ ਖਰੜਾ ਨੇ ਸਵਾਲ ਖੜਾ ਕੀਤਾ। ਮੇਰਾ ਸਵਾਲ ਇਹ ਹੈਗਾ, ਜੋ ਮਮਤਾ ਬੈਨਰਜੀ ਨੇ ਸਵਾਲ ਖੜਾ ਕੀਤਾ, ਮਮਤਾ ਬੈਨਰਜੀ ਕਹਿੰਦੇ ਆ ਕਿ ਯੂਐਨ ਦੀ ਨਿਗਰਾਨੀ ਹੇਠ ਰਾਜਸ਼ੁਮਾਰੀ ਕਰਾਰ ਦੇਣੀ ਚਾਹੀਦੀ ਹੈ, ਸਵਾਲ ਇਸ ਦੇ ਨਾਲ ਇਹ ਵੀ ਹੈਗਾ ਜੋ ਸੁਪਰੀਮ ਕੋਰਟ ਦੇ ਪਟੀਸ਼ਨਾਂ ਪੈ ਚੁੱਕੇ ਅਤੇ ਮਮਤਾ ਬੈਨਰਜੀ ਦਾ ਇਸ ਸਵਾਲ ਦਾ ਮਤਲਬ ਹੈ ਕੀ ਹੈ? ਦੇਖੋ ਜਿਹੜੀ ਰਾਜਸ਼ੁਮਾਰੀ ਦੀ ਡਿਮਾਂਡ ਹੈ ਉਹ ਪੋਲੀਟੀਕਲ ਹੈਗੀ ਹੈ ਮੈਂ ਸਮਝਦਾ, ਕਿਉਂਕਿ ਇੰਡੀਅਨ ਕੋਨਸਟੀਟਿਊਸ਼ਨ ਦੇ ਵਿੱਚ ਰਿਫਰੈਂਡਮ ਦਾ ਪ੍ਰੋਵੀਜ਼ਨ ਨਹੀਂ ਹੈਗਾ, ਸਾਡੇ ਕੋਨਸਟੀਟਿਊਸ਼ਨ ਦੇ ਵਿੱਚ ਪ੍ਰੋਵੀਜ਼ਨ ਨਹੀਂ ਹੈ ਕਿ ਅਸੀਂ ਕੋਈ ਰਿਫਰੈਂਡਮ ਕਰਾ ਕੇ ਫੈਸਲਾ ਕਰ ਸਕੀਏ। ਅਸੀਂ ਕਸ਼ਮੀਰ ਦੇ ਵਿੱਚ ਵੀ ਅਪੋਜ਼ ਕਰਦੇ ਨੇ ਇਹੀ ਗਰਾਊਂਡ ਦੇ ਉੱਤੇ। ਜਿਹੜੀ ਬੇਸਿਕ ਚੀਜ਼ ਇਹ ਹੈਗੀ ਹੈ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕੋਨਸਟੀਟਿਊਸ਼ਨ ਨੂੰ ਕਮਜ਼ੋਰ ਕਰ ਰਿਹਾ, ਐਕਚੁਅਲੀ ਬੀਜੇਪੀ ਜਿਹੜੀ ਹੈ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਸਭ ਤੋਂ ਜ਼ਿਆਦਾ ਝੂਠ ਬੋਲਣ ਵਾਲੀ ਪਾਰਟੀ ਹੈ ਇਹ। ਜਿਸ ਤਰ੍ਹਾਂ ਇਹ ਕਹਿ ਰਹੇ ਹਾਂ ਕਿ ਕਮਿਊਨਲ ਬਿੱਲ ਬਣਾਇਆ ਔਰ ਕਾਂਗਰਸ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ ਜਾਂ ਜਿਹੜੇ ਸਟੂਡੈਂਟਸ ਹੈ ਉਹਨਾਂ ਨੂੰ ਇਹ ਐਲੀਗੇਸ਼ਨ ਲਾ ਰਿਹਾ ਕਿ ਕਮਿਊਨਲ ਪੋਲੀਟਿਕਸ ਖੇਡ ਰਹੇ ਆ, ਇਹ ਡਿਵਿਸਿਵ ਕੰਪੇਨਿੰਗ ਕਰ ਰਹੇ ਆ। ਇਹ ਸਾਰਾ ਕੁਝ ਕਰਨ ਦੇ ਬਾਵਜੂਦ ਬਲੇਮ ਤੁਸੀਂ ਦੂਜੇ 'ਤੇ ਲਾਓ, ਇਸ ਤੋਂ ਵੱਡਾ ਝੂਠ ਕੋਈ ਨਹੀਂ। ਦੂਜੀ ਜਿਹੜੀ ਗੱਲ ਹੈ ਕਿ ਜੇ ਕੋਨਸਟੀਟਿਊਸ਼ਨ ਨੂੰ ਦੇਖੋ, ਤੁਸੀਂ ਪਿੱਛੇ ਤੋਂ ਦੇਖੋ ਲਗਾਤਾਰ, ਚਾਹੇ ਸੁਪਰੀਮ ਕੋਰਟ ਹੈ, ਜੁਡੀਸ਼ਰੀ ਹੈ, ਚਾਹੇ ਉਹ ਸਾਡਾ ਇਲੈਕਸ਼ਨ ਕਮਿਸ਼ਨ ਹੈ, ਚਾਹੇ ਸਾਡੇ ਹਿਊਮਨ ਰਾਈਟਸ ਕਮਿਸ਼ਨ ਹੈ, ਇਹ ਸਾਰਿਆਂ ਨੂੰ ਕਮਜ਼ੋਰ ਕਰਨ ਦੀ ਇੱਕ ਬਕਾਇਦਾ ਪਲੈਨਡ ਤਰੀਕੇ ਨਾਲ, ਜਿਹੜੀ ਯੋਜਨਾਬੱਧ ਤਰੀਕੇ ਨਾਲ ਜਦੋਂ ਦੀ ਬੀਜੇਪੀ ਆਈ ਹੈ ਉਦੋਂ ਤੋਂ ਇਹ ਚੱਲ ਰਿਹਾ, ਔਰ ਸਾਰੀਆਂ ਇੰਸਟੀਟਿਊਸ਼ਨ ਜਿਹੜੀਆਂ ਉਹਦੇ ਵਿੱਚ ਨਜ਼ਰ ਆਉਂਦਾ ਹੈ ਕਿ ਉਹ ਡਾਵਾਂਡੋਲ ਹੋਈਆਂ। ਈਵਨ ਜੁਡੀਸ਼ਰੀ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਿਹੜੇ ਚੀਫ ਜਸਟਿਸ ਪਿਛਲੇ ਸੀਗੇ ਉਹਨਾਂ ਦੇ ਖਿਲਾਫ਼ ਜੱਜਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਕਿ ਅਸੀਂ ਜਿਹੜੇ ਆ ਉਹ ਸਾਨੂੰ ਫੈਸਲੇ ਨਹੀਂ ਲੈਣ ਦਿੱਤੇ ਜਾ ਰਹੇ, ਕਿਸ ਤਰੀਕੇ ਨਾਲ ਜੁਡੀਸ਼ਰੀ 'ਤੇ ਪ੍ਰੈਸ਼ਰ ਪਾ ਕੇ ਫੈਸਲੇ ਕਰਵਾਏ ਜਾ ਰਹੇ ਆ। ਸੋ ਇਹ ਸਾਰੀਆਂ ਚੀਜ਼ਾਂ ਕੋਨਸਟੀਟਿਊਸ਼ਨ ਨੂੰ ਕਮਜ਼ੋਰ ਕਰਨ ਵਾਸਤੇ, ਕੋਨਸਟੀਟਿਊਸ਼ਨ ਬੋਡੀਜ਼ ਨੂੰ ਜਿਹੜੀਆਂ ਤੋੜਨ ਵਾਸਤੇ ਹੈ। ਈਵਨ ਮੈਂ ਤਾਂ ਇੱਥੋਂ ਤੱਕ ਸਮਝਦਾ ਕਿ ਜਿਹੜੀਆਂ ਡੀਮੋਨੀਟਾਈਜੇਸ਼ਨ ਹੋਈ ਹੈ, ਤੁਹਾਡੀ GST ਆਈ ਹੈ, ਹੋਰ ਆਈ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਇਕੋਨਮੀ ਦੇ ਉੱਤੇ ਅਸਰ ਪਾਇਆ। ਬੇਸਿਕਲੀ ਇਹਦੇ ਪਿੱਛੇ ਜਿਹੜਾ ਇਹਦਾ ਮਾਇੰਡ ਸੈੱਟ ਇਹ ਹੈਗਾ ਕਿ ਲੋਕਾਂ ਨੂੰ ਟੈਕਸ ਦੇ ਪ੍ਰੈਸ਼ਰ ਵਿੱਚ, ਮਨੀ ਦੇ ਪ੍ਰੈਸ਼ਰ ਵਿੱਚ ਇਕੋਨਮੀ ਨੂੰ ਇੰਨਾ ਟਾਈਟ ਕਰਤਾ ਜਾਵੇ ਕਿ ਲੋਕਾਂ ਦੇ ਕੋਲ ਪ੍ਰੋਟੈਸਟ ਕਰਨ ਦੀ ਵੀ ਹਿੰਮਤ ਨਾ ਰਹੇ। ਇਹ ਸਾਰਾ ਸੀਰੀਅਲ ਚੱਲ ਰਿਹਾ ਔਰ ਇਹਦਾ ਜਿਹੜੇ ਖਤਰਨਾਕ ਨਤੀਜੇ ਆ ਹੁਣ ਆਉਣੇ ਸ਼ੁਰੂ ਹੋ ਗਏ ਹੈ। ਜਿਹੜੀ ਸਟੂਡੈਂਟ ਮੂਵਮੈਂਟ ਹੈ, ਜੇ ਇਹ ਸਟੂਡੈਂਟ ਮੂਵਮੈਂਟ ਜਿਹੜੀ ਹੈ, ਕੋਈ ਇਹ ਨਹੀਂ ਹੈਗਾ ਕਿ ਉਹ ਕੋਈ ਕਿਸੇ ਪਾਰਟੀ ਦੇ ਕਰਕੇ ਚੱਲ ਰਹੀ ਹੈ, ਇੱਕ ਜਿਹੜਾ ਮਿਸਯੂਜ਼ ਆਫ ਪਾਵਰ, ਕੋਨਸਟੀਟਿਊਸ਼ਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ, ਉਹਦੇ ਖਿਲਾਫ਼ ਸਟੂਡੈਂਟ ਮੂਵਮੈਂਟ ਉੱਠੀ ਹੈ ਔਰ ਇਹਨੂੰ ਸੰਭਾਲਣ ਵਾਲੇ ਕੌਣ ਹੈ? ਦੇਖੋ ਅੱਗ ਲਾਉਣ ਵਾਲੇ, ਪੱਥਰਬਾਜ਼ੀ ਕਰਨ ਵਾਲੇ ਕੌਣ ਹੋਣਗੇ? ਪੱਥਰਬਾਜ਼ੀ ਵਾਲੇ ਦੇਖੋ ਉਹਦੇ 'ਚ ਕੀ ਹੈ, ਜਿਹੜੀ ਇਨਫਿਲਟ੍ਰੇਟ ਕਰਕੇ ਤੁਸੀਂ ਕੁਛ ਵੀ ਕਰਵਾ ਸਕਦੇ ਹੋ। ਜਿਸ ਤਰ੍ਹਾਂ ਵੀਡੀਓ ਦਿੱਲੀ 'ਚ ਆਏ ਆ, ਪੁਲਿਸ ਵਾਲੇ ਕਹਿੰਦੇ ਸੀ ਅਸੀਂ ਫਾਇਰਿੰਗ ਨਹੀਂ ਕੀਤੀ, ਜਾਮੀਆ ਦੇ ਵਿੱਚ ਇਹਨਾਂ ਨੇ ਫਾਇਰਿੰਗ ਕੀਤੀ ਹੈ, ਉਹਦੀਆਂ ਉਹਦੇ ਵੀਡੀਓਜ਼ ਆਏ ਆ। ਔਰ ਉੱਥੇ ਜ਼ਿਆਦਾ ਜਿਹੜੀ ਦਿੱਲੀ ਦੀ ਇਲੈਕਸ਼ਨ ਹੈ ਇਸ ਵਕਤ, ਜਿਹੜੀ ਸਭ ਤੋਂ ਅਹਿਮ ਇਹਨਾਂ ਵਾਸਤੇ ਹੈਗੀ ਦਿੱਲੀ ਦੀ ਇਲੈਕਸ਼ਨ, ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਇਹ ਕੋਸ਼ਿਸ਼ ਕਰ ਰਿਹਾ ਕਿ ਕਿਸ ਤਰੀਕੇ ਉਹਨੂੰ ਉੱਥੇ ਕਮਿਊਨਲ ਡਿਵਾਈਡ ਕੀਤਾ ਜਾਵੇ, ਉੱਥੇ ਪੋਲਰਾਈਜ਼ ਕਰਾਇਆ ਜਾਵੇ ਵੋਟਰ ਨੂੰ, ਇਹ ਸਾਰਾ ਕੁਛ ਉਹ ਵੀ ਹੈਗਾ। ਵੈਸਟ ਬੰਗਾਲ ਦੀ ਇਲੈਕਸ਼ਨ ਹੈ, ਇਹ ਜੋ ਇਹ ਕਰ ਰਹੇ ਹਾਂ ਤਾਂ ਸਭ ਤੋਂ ਜ਼ਿਆਦਾ ਅਸਰ ਵੈਸਟ ਬੰਗਾਲ 'ਚ ਪੈਣਾ ਇਹਨਾਂ ਚੀਜ਼ਾਂ ਦਾ। ਇਹਦਾ ਜਵਾਬ ਮੈਂ ਲੈ ਰਿਹਾ ਸਤਿੰਦਰ ਮੈਂ, ਜਿਹੜਾ ਸਵਾਲ ਤੁਸੀਂ ਖੜਾ ਕੀਤਾ, ਜਿੱਥੇ ਜਿੱਥੇ ਵੋਟਾਂ ਪੈਣੀਆਂ ਉੱਥੇ ਉੱਥੇ ਤੁਸੀਂ ਹਿੰਸਾ ਕਰਵਾ ਰਹੇ ਹੋ, ਤੁਹਾਡੇ 'ਤੇ ਸਿੱਧਾ ਸਿੱਧਾ ਇਲਜ਼ਾਮ ਲਾਇਆ ਜਾ ਰਿਹਾ। KPG ਬੈਂਸ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਸਾਰੇ ਬਲੇਮ ਜਿਹੜੇ ਨੇ ਉਹ ਰੂਲਿੰਗ ਪਾਰਟੀ 'ਤੇ ਮੜ ਦਿੱਤੇ ਨੇ। 303 ਸੀਟਾਂ ਜਿਹੜੀਆਂ ਸਾਨੂੰ ਮਿਲੀਆਂ ਨੇ ਉਹ ਸਾਨੂੰ ਆਪਣੇ ਮੈਨੀਫੈਸਟੋ ਦੇ ਵਿੱਚ ਜੋ ਅਸੀਂ ਲਿਖਿਆ ਸੀ ਉਹਨਾਂ ਨੂੰ ਪੂਰਾ ਕਰਨ ਤੇ ਸਾਨੂੰ ਮਿਲੀਆਂ ਨੇ। ਮੈਂ ਤੁਹਾਡੀ ਬਾਰੀ ਨਹੀਂ ਬੋਲਿਆ। ਇਹ ਜਿਹੜਾ ਕਿਹਾ ਜਾ ਰਿਹਾ ਕਿ ਉੱਧਰ ਪਾਕਿਸਤਾਨ ਦੇ ਵਿੱਚ ਜਿਹੜੇ ਤਿੰਨਾਂ ਕੰਟਰੀਜ਼ ਦੀ ਗੱਲ ਕੀਤੀ ਜਾ ਰਹੀ ਆ, ਇਹ ਲਿਸਟ ਆ ਪਿਛਲੇ 75 ਦਿਨਾਂ ਦੀ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਹਿੰਦੂ, ਬੌਧ, ਕ੍ਰਿਸਚਨ ਸਾਰੀਆਂ ਜਿਹੜੇ ਕਮਿਊਨਿਟੀਜ਼ ਨੇ ਉਹਨਾਂ ਦੀਆਂ ਲੜਕੀਆਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ, ਉਹਨਾਂ ਨੂੰ ਉੱਥੇ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ। ਇੱਕ ਸਮੇਂ ਬਹੁਤ ਜ਼ਿਆਦਾ ਸੀਗੀ, ਅੱਜ ਪਰਸੈਂਟੇਜ ਜਿਹੜੀ ਹੈਗੀ ਹੈ ਉਹ ਘੱਟ ਕੇ 2-3-4 ਰਹਿ ਗਈ। ਅੱਛਾ, ਦੂਸਰੀ ਗੱਲ, ਮਮਤਾ ਬੈਨਰਜੀ ਸੁਣ ਤਾਂ ਲਓ ਨਾ, ਇੱਦਾਂ ਨਾ ਕਰੋ। ਜਿਹੜਾ ਸਵਾਲ ਜਤਿੰਦਰ ਸਿੰਘ ਖਰੜਾ ਨੇ ਚੁੱਕਿਆ ਹੈਗਾ, ਤੁਸੀਂ ਕਿਤੇ ਐਕਟ ਦੇ ਵਿੱਚ ਚੀਜ਼ਾਂ ਲਿਖੀਆਂ? ਮੈਂ ਦੱਸਣਾ ਚਾਹ ਰਿਹਾ, ਮਾਨਿਆ ਹੋਮ ਮਿਨਿਸਟਰ ਨੇ ਰਾਜ ਸਭਾ ਦੇ ਵਿੱਚ, ਈਵਨ ਲੋਕ ਸਭਾ ਦੇ ਵਿੱਚ ਆਪਣੇ ਬਿਆਨ ਦੇ ਵਿੱਚ ਇਹ ਗੱਲਾਂ ਕਹੀਆਂ ਨੇ ਕਿ ਇਹਦੇ ਤੋਂ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਇਦਾਂ ਨਾ ਕਰੋ, ਡਿਬੇਟ ਨਹੀਂ ਹੋਊਗੀ। ਜੋ ਡਾਕੂਮੈਂਟਡ ਉਹ ਗੱਲ ਕਹਿ ਰਹੇ ਹੈਗੇ, ਤੁਸੀਂ ਉਸ ਨੂੰ ਖਾਰਜ ਕਰ ਦਿਓ, ਜਾਂ ਜਤਿੰਦਰ ਸਿੰਘ ਹਰੀ ਝੂਠ ਬੋਲਦੇ ਪਿਆ, ਜਾਂ ਸਤਿੰਦਰ ਬੈਂਸਰਾਂ ਨੇ ਜੋ ਗੱਲ ਕਹੀ ਹੈ ਕਿ ਬੀਜੇਪੀ ਝੂਠ ਬੋਲਦੀ ਪਈ ਹੈ, ਬੀਜੇਪੀ ਦੇ ਖੜੋ ਨਾ। ਬੀਜੇਪੀ ਤੋਂ ਸਭ ਤੋਂ ਜ਼ਿਆਦਾ ਦਿੱਕਤ ਇਹ ਆ ਇਹਨਾਂ ਨੂੰ, ਸਾਰਿਆਂ ਨੂੰ ਇਹ ਲੱਗ ਰਿਹਾ ਹੈਗਾ ਜਿਹੜੀਆਂ ਆਪੋਜੀਸ਼ਨ ਪਾਰਟੀਜ਼ ਨੇ
कि इन्हां ने ये अपने सारे एक तो बाद एक वादे पूरे करते जा रहे हैं और उन्होंने अपनी जमीन जी पूरी तरह सर विक्रम बाबा विक्रम बाबा एक्ट एक्ट विच तुसी लिखिया है जड़ी गल तुसी इत्थे बार बार कह रहे हो एक्ट विच लिखी है ये माननीय होम मिनिस्टर साहब ने संसद दे विच बयान दिता ये उन्होंने बयान दिता है उन्होंने बयान दिता उन्होंने ये उन्होंने बयान दिता दूजा तुसी स्टूडेंट दी गल कर रहे हो मैनू मैनू 30 सेकंड दे दिओ आ एक स्टूडेंट हैगी आ जीएमई दे विच उन्होंने आ मैसेज मैं परसनल भेजा हुआ मैं तुम्हें फोन से दिखा भी सकता वो कहते हैं कि वी आर आउट ऑफ डेंजर सरकार और पुलिस अपना काम बड़े सुचारू ढंग कर रही है बट मैनी आर फोर्सिंग अस से दैट पुलिस हैज एंटर्ड द गर्ल्स हॉस्टल एंड डिड सम मिसचीफ चलो विक्रम बाबा इस बार नु बस जड़ियां तस्वीरें देखदी पे ते झूठ ना बोलो इने ते झूठ ना बोलो प्लीज बस साड़न दी इजाजत किने दित्ती हैगी है थानू बस साड़न दी पत्थर मारन दी आसानी करन दी किने दित्ती हैगी है एक मिनट मैं एक सवाल कर लूं तो जीता मैं ਤੁਸੀਂ ਕਹਿ ਰਹੇ ਹੋ ਕਿ ਸਟੂਡੈਂਟਸ ਨੂੰ ਅੱਗ ਜਾਨੀ ਕਰਨ ਦੀ ਇਜਾਜ਼ਤ ਕਿਹਨੇ ਦਿੱਤੀ ਪੱਥਰਬਾਜ਼ੀ ਕਰਨ ਦੀ ਇਜਾਜ਼ਤ ਕਿਹਨੇ ਇਹ ਸਾਰੇ ਆਪੋਜੀਸ਼ਨ ਸੁਣ ਲਓ ਵਿਕਰਮ ਬਾਬਾ ਸਵਾਲ ਸੁਣ ਦਾ ਮਾਤਾ ਰੱਖਿਆ ਕਰੋ ਜਿਹੜੇ 10 ਲੋਕ ਤੁਸੀਂ ਉੱਥੇ ਅਰੈਸਟ ਕੀਤੇ ਹੈਗੇ ਉਹਨਾਂ ਵਿੱਚ ਇੱਕ ਵੀ ਸਟੂਡੈਂਟ ਨਹੀਂ ਹੈਗਾ ਮੈਂ ਵਿਕਰਮ ਬਾਬਾ ਸਵਾਲ ਸੁਣ ਲਓ ਉਹਨਾਂ ਵਿੱਚ ਇੱਕ ਵੀ ਸਟੂਡੈਂਟ ਨਹੀਂ ਹੈਗਾ ਉਹ ਕੌਣ ਲੋਕ ਹੈ ਉਹ ਸ਼ਰਾਰਤੀ ਤੱਤਵ ਨੇ ਨਹੀਂ ਨਹੀਂ ਫਿਰ ਤੁਸੀਂ ਸਟੂਡੈਂਟ ਤੇ ਐਲੀਗੇਸ਼ਨ ਕਿਵੇਂ ਲਾਤਾ ਤੁਸੀਂ ਸਟੂਡੈਂਟ ਤੇ ਐਲੀਗੇਸ਼ਨ ਕਿਵੇਂ ਲਾਤਾ ਸਟੂਡੈਂਟਸ ਨੂੰ ਵਰਗਲਾਇਆ ਜਾ ਰਿਹਾ ਉਹਨਾਂ ਨੂੰ ਭੜਕਾਇਆ ਜਾ ਰਿਹਾ ਉਹਨਾਂ ਦੇ ਮੋਢਿਆਂ ਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਤੁਹਾਡਾ ਜਵਾਬ ਆ ਗਿਆ ਨਹੀਂ ਵਿਕਰਮ ਬਾਬਾ ਇਦਾਂ ਨਾ ਕਰੋ ਹਾਂਜੀ ਤਮਤਾ ਤੁਸੀਂ ਦੇਖੋ ਵੀ ਝੂਠ ਦੀ ਹੱਦ ਔਰ ਇੰਤਹਾ ਇੱਥੇ ਪੂਰੀ ਹੁੰਦੀ ਹੈ ਕਿ ਹੋਮ ਮਿਨਿਸਟਰ ਸਾਹਿਬ ਇੱਕ ਤੋਂ ਇੱਕ ਵੱਡਾ ਝੂਠ ਬੋਲਦੇ ਜਾਂਦੇ ਨੇ ਔਰ ਉਹ ਕਹਿੰਦੇ ਨੇ ਮੈਂ ਝੂਠ ਬੋਲਦਾ ਰਵਾਂਗਾ ਅਫਗਾਨਿਸਤਾਨ ਬੰਗਲਾਦੇਸ਼ ਔਰ ਪਾਕਿਸਤਾਨ ਕਿਉਂ ਅਗਰ ਟੋਟਲ ਐਪਲੀਕੇਸ਼ਨ ਤੁਹਾਨੂੰ ਮੈਂ ਹੁਣ ਤੱਕ ਗਿਣਾਵਾਂ ਟੋਟਲ 9000 ਤੋਂ ਉੱਤੇ ਗਿਣਤੀ ਨਹੀਂ ਹੈ ਸਾਰੇ ਮੁਲਕਾਂ ਨੂੰ ਮਿਲਾ ਕੇ ਔਰ ਇਹ ਝੂਠ ਬੋਲਦੇ ਨੇ ਲੱਖਾਂ ਕਰੋੜਾਂ ਲੋਕ ਉੱਤੇ ਅਲਪਸੰਖਿਅਕ ਜੋ ਹੈ ਉਹਨਾਂ ਨੂੰ ਟੋਰਚਰ ਕੀਤਾ ਜਾ ਰਿਹਾ ਹੈ ਸੰਖਿਆ ਵਾਈਜ਼ ਅਫਗਾਨਿਸਤਾਨ 6087 ਬੰਗਲਾਦੇਸ਼ 'ਚ ਸਿਰਫ 84 ਔਰ ਪਾਕਿਸਤਾਨ ਤੋਂ ਸਿਰਫ 2500 ਐਪਲੀਕੇਸ਼ਨ ਆਈਆਂ ਨੇ ਤੁਸੀਂ ਕਿਹੜੇ ਲੋਕਾਂ ਨੂੰ ਬੋਲ ਰਹੇ ਹੋ ਤੁਸੀਂ ਕਿਹੜੇ ਲੋਕਾਂ ਨੂੰ ਬੁਰਾ ਕਰ ਰਹੇ ਹੋ ਅਸੀਂ ਤੁਹਾਡੀ ਪਰਸੈਂਟੇਜ ਨੂੰ ਮੰਨ ਲੈਂਦੇ ਹਾਂ ਬੜਾ ਝੂਠ ਬੋਲਿਆ ਤੁਹਾਡੇ ਸਾਹਿਬ ਨਾਲ ਨਹੀਂ ਹੋਣਾ ਚਾਹੀਦਾ ਰੁਕ ਜਾ ਰੁਕ ਜਾ ਇਹਦਾ ਨਾ ਕਰੋ ਦੂਸਰਾ ਬੜਾ ਝੂਠ ਇਹਨਾਂ ਨੇ ਕੀ ਬੋਲਿਆ ਕਿ ਪਾਕਿਸਤਾਨ ਦੇ ਵਿੱਚ 1947 ਤੋਂ ਜਦ ਭਾਰਤ ਦਾ ਆਜ਼ਾਦ ਹੋਇਆ ਉੱਥੇ ਦਿਨ ਪਰ ਦਿਨ ਹਿੰਦੂਆਂ ਦੀ ਸੰਖਿਆ ਘਟੀ ਜਾ ਰਹੀ ਹੈ ਹੁਣ ਤੁਹਾਨੂੰ ਮੈਂ ਆਂਕੜੇ ਫਿਗਰ ਬਾਈ ਫਿਗਰ ਦੱਸਾਂਗੀ ਉੱਥੇ ਜਨਗਣਨਾ ਹੋਈ ਸੀ 1941 ਦੇ ਵਿੱਚ ਉਦੋਂ ਦੀ ਜਨਗਣਨਾ ਦੀ ਕੋਈ ਵੈਲਿਊ ਨਹੀਂ ਉਸ ਤੋਂ ਬਾਅਦ ਪਾਕਿਸਤਾਨ ਔਰ ਹਿੰਦੁਸਤਾਨ ਅਲੱਗ ਅਲੱਗ ਹੋਇਆ ਉਸ ਤੋਂ ਬਾਅਦ ਇੰਡੀਪੈਂਡੈਂਟ 1951 ਵਿੱਚ ਜਨਗਣਨਾ ਹੋਈ ਮੈਂ ਤੁਹਾਨੂੰ 1951 ਦੀ ਸੰਖਿਆ ਦੱਸਦੀ ਹਾਂ 3.44% ਹਿੰਦੂ ਉਸ ਟਾਈਮ ਉੱਥੇ ਗਿਣੇ ਗਏ 1961 'ਚ ਦੁਬਾਰਾ ਹੋਈ ਘੱਟ ਗਈ 2.80 ਰਹਿ ਗਏ 1971 'ਚ 3.25 ਫਿਰ ਵੱਧ ਗਏ 1981 'ਚ 3.33 ਹੋਰ ਵੱਧ ਗਏ 1998 'ਚ 3.70 ਹੋ ਗਏ ਜਿੰਨੇ ਸਾਡੇ ਮੁਸਲਮਾਨ ਇੱਥੇ ਨਹੀਂ ਵੱਧ ਰਹੇ ਉਸ ਤੋਂ ਵੱਧ ਸੰਖਿਆ 'ਚ ਹਿੰਦੂ ਉੱਥੇ ਵੱਧ ਰਹੇ ਨੇ ਤੁਸੀਂ ਕਿਹੜੇ ਡਾਟਾ ਚੁੱਕੀ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਅਫਗਾਨਿਸਤਾਨ ਪਾਕਿਸਤਾਨ ਔਰ ਬੰਗਲਾਦੇਸ਼ ਦੇ ਵਿੱਚ ਮੁਸਲਮਾਨ ਜੋ ਹੈ ਉਹ ਹਿੰਦੂਆਂ ਨੂੰ ਤੰਗ ਕਰ ਰਹੇ ਨੇ ਮਾਰ ਰਹੇ ਨੇ ਜਿਹੜੇ ਬਰਮਾ ਦੇ ਵਿੱਚ ਹਿੰਦੂ ਨੇ ਤੁਹਾਨੂੰ ਉਹਨਾਂ ਦੀ ਚਿੰਤਾ ਨਹੀਂ ਜਿਹੜੇ ਨੇਪਾਲ 'ਚ ਹਿੰਦੂ ਨੇ ਤੁਹਾਨੂੰ ਉਹਨਾਂ ਦੀ ਚਿੰਤਾ ਨਹੀਂ ਜਿਹੜੇ ਹੋਰ ਜਿਹੜੇ ਪੜੋਸੀ ਮੁਲਕ ਹੈਗੇ ਨੇ ਉਹਨਾਂ ਨੂੰ ਤੁਸੀਂ ਸ਼੍ਰੀਲੰਕਨ ਤੁਸੀਂ ਪਿੱਕ ਐਂਡ ਚੂਜ਼ ਕਿਵੇਂ ਕਰ ਸਕਦੇ ਹੋ ਤੁਸੀਂ ਕੀ ਚਾਹੁੰਦੇ ਹੋ ਕਿ ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਇਹ ਮੌਕਾ ਨਾ ਦਿੱਤਾ ਜਾਵੇ ਸਰ ਅਸੀਂ ਧਰਮ ਦੇ ਨਾਮ ਤੇ ਲੋਕਾਂ ਦਾ ਕਤਲੇਆਮ ਨਹੀਂ ਜਾਂਦੇ ਅਸੀਂ ਧਰਮ ਆਪੋਜੀਸ਼ਨ ਪਾਰਟੀਆਂ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਚੱਲ ਰਿਹਾ ਹੈ ਇੱਕ ਨਵੀਂ ਜਿਹੜੀ ਡੈਫੀਨੇਸ਼ਨ ਬੀਜੇਪੀ ਵਾਲਿਆਂ ਨੇ ਕੱਢੀ ਆ ਅਰਬਨ ਨੈਕਸਲਾਈਟਸ ਉਹ ਜਿੰਨੇ ਪੜ੍ਹੇ ਲਿਖੇ ਆ ਕੋਈ ਪ੍ਰੋਫੈਸਰ ਆ ਜਿਹੜੇ ਜਿਹੜੇ ਬੁੱਧੀ ਨਾਲ ਸੋਚਦੇ ਆ ਜਿਹੜੇ ਕੋਈ ਗਾਈਡੈਂਸ ਦੇ ਸਕਦੇ ਆ ਨੇਸ਼ਨ ਨੂੰ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਲੱਗੇ ਹੋਏ ਆ ਬਹੁਤ ਵੱਡੇ ਵੱਡੇ ਐਡੀਟਰ ਨੇ ਬਹੁਤ ਵੱਡੇ ਵੱਡੇ ਇਕੋਨੋਮਿਸਟ ਨੇ ਮਤਲਬ ਜੇ ਉਹ ਸੱਚਾਈ ਦੱਸਣ ਲੋਕਾਂ ਨੂੰ ਕਿ ਆਹ ਕੁਛ ਹੋ ਰਿਹਾ ਧਰਮ ਦੇ ਨਾਂ ਦੇ ਉੱਤੇ ਆਹ ਸਰਕਾਰ ਇਹ ਕਰ ਰਹੀ ਹੈ ਉਹਨਾਂ ਨੂੰ ਅਰਬਨ ਨਕਸਲਾਈਟ ਕਹਿ ਕੇ ਜ਼ਿਲ੍ਹਾ ਸੁੱਟਿਆ ਜਾਂਦਾ ਕੱਲ੍ਹ ਵੀ ਪ੍ਰਾਈਮ ਮਿਨਿਸਟਰ ਦੀ ਸਟੇਟਮੈਂਟ ਆਈ ਸੀਗੀ ਕਿ ਸਾਰੇ ਅਰਬਨ ਨਕਸਲਾਈਟ ਜਿਹੜੇ ਆ ਇਹਦੇ ਪਿੱਛੇ ਆ ਕੇ ਮੂਵਮੈਂਟ ਦੇ ਸੋ ਮੈਂ ਪਹਿਲਾਂ ਤਾਂ ਮੇਰਾ ਸਵਾਲ ਇਹਨਾਂ ਨੂੰ ਇਹ ਹੈਗਾ ਕਿ ਵਟ ਡੂ ਯੂ ਮੀਨ ਬਾਏ ਅਰਬਨ ਨਕਸਲਾਈਟ ਠੀਕ ਹੈ ਨਾ ਹੁਣ ਜਿਹੜੀ ਤੁਸੀਂ ਹਰ ਬੰਦਾ ਜਿਹੜਾ ਕੋਈ ਸੋਚਦਾ ਹੈ ਜਾਂ ਜਿਹੜਾ ਬੰਦਾ ਆਪਣਾ ਓਪੀਨੀਅਨ ਕ੍ਰੀਏਟਰ ਹੈਗਾ ਉਹ ਸਾਰੇ ਅਰਬਨ ਨਕਸਲਾਈਟ ਹੋ ਗਏ ਇੱਕ ਛੋਟਾ ਹੋਰ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਊਂਗਾ ਦੇਸ਼ ਵਿਰੋਧੀ ਕਿਉਂ ਕਿਹਾ ਜਾਂਦਾ ਜਦੋਂ ਕੋਈ ਆਲੋਚਨਾ ਕਰਦਾ ਹੈਗਾ ਆਲੋਚਨਾ ਨੂੰ ਮੰਨਣਾ ਵੀ ਪਵੇਗਾ ਅਤੇ ਸੋਚਣਾ ਵੀ ਪਵੇਗਾ ਜਦੋਂ ਇਹੋ ਜਿਹਾ ਮਾਹੌਲ ਬਣਦਾ ਹੈਗਾ ਤਾਂ ਫਿਰ ਉਸ ਮਾਹੌਲ 'ਤੇ ਸਵਾਲ ਉੱਠਦੇ ਆ ਧਰਮ ਦੇ ਆਧਾਰ 'ਤੇ ਦੇਸ਼ ਨੂੰ ਵੰਡਿਆ ਤਾਂ ਨਹੀਂ ਜਾ ਰਿਹਾ ਹੈਗਾ ਇਹ ਸਵਾਲ ਬਹੁਤ ਵੱਡਾ ਹੈਗਾ ਅਤੇ ਬੜਾ ਮਹੱਤਵਪੂਰਨ ਜੇ ਸਵਾਲ ਨੂੰ ਐਡਰੈਸ ਨਾ ਕੀਤਾ ਗਿਆ ਤਾਂ ਦੇਸ਼ ਦੀ ਆਤਮਾ 'ਤੇ ਸੱਟ ਵੱਜੇਗੀ ਦੇਸ਼ ਦੇ ਕਰੈਕਟਰ 'ਤੇ ਸੱਟ ਵੱਜੇਗੀ ਜਿਹੜਾ ਦੇਸ਼ ਦਾ ਸੰਵਿਧਾਨ ਹੈਗਾ ਜਿਹੜਾ ਦੇਸ਼ ਦਾ ਲੋਕਤੰਤਰ ਹੈਗਾ ਉਸ ਢਾਂਚੇ ਨੂੰ ਸੱਟ ਵੱਜੇਗੀ ਵਿਰੋਧ ਵਾਪਸ ਆ ਰਹੇ ਸਵਾਲ ਕਿਉਂ ਪੁੱਛ ਰਹੇ ਵੱਡਾ ਸਵਾਲ ਸੀ ਇਹ ਪੁੱਛਣ ਨਾਗਰਿਕਤਾ ਸੋਧ ਕਾਨੂੰਨ ਅਤੇ ਦੇਸ਼ ਦੇ ਅਮਨ ਕਾਨੂੰਨ ਲਾਂਭੂ ਲਾਉਣ ਵਾਲੇ ਕੌਣ ਲੋਕ ਹੈਗੇ ਆ ਜਿਤੇਂਦਰ ਜੀ ਤੁਸੀਂ ਮੈਨੂੰ ਲੱਗਦਾ ਅਰਬਨ ਨਕਸਲਾਈਟ 'ਤੇ ਕਮੈਂਟ ਕਰਨਾ ਚਾਹ ਰਹੇ ਸੀਗੇ ਨਹੀਂ ਮਤਲਬ ਉਹ ਤਾਂ ਆਏ ਆ ਵੀ ਜੇ ਤੁਸੀਂ ਜਿਹੜੀ ਮਤਲਬ ਕਿਉਂਕਿ ਲਗਾਤਾਰ ਸਰਕਾਰ ਦਾ ਜਿਹੜਾ ਡਿਸੈਂਟ ਨੂੰ ਜਾਂ ਵਿਰੋਧ ਨੂੰ ਜਿਹੜਾ
ਉਹਨੂੰ ਦੇਸ਼ ਵਿਰੋਧੀ ਕਿਹਾ ਜਾਂਦਾ, ਉਹਨਾਂ ਨੂੰ ਤੁਸੀਂ ਦੇਸ਼ ਵਿਰੋਧੀ ਕਹਿ ਦਿਓ ਕਿਉਂਕਿ ਤੁਸੀਂ ਕਿਸੇ ਦੀ ਗੱਲ ਸੁਣਨਾ ਨਹੀਂ ਚਾਹੁੰਦੇ। ਮੈਂ ਜੇ ਆਸਾਮ ਦੀ ਐਗਜ਼ਾਮਪਲ ਲਵਾਂ, ਕਿਉਂਕਿ ਆਸਾਮ 'ਚ ਐਨ ਆਰ ਸੀ ਹੋਇਆ, ਮਤਲਬ ਕੌਣ ਸਿਟੀਜ਼ਨ ਹੈ, ਕੌਣ ਨਾਗਰਿਕ ਹੋਏਗਾ, ਕੌਣ ਨਾਗਰਿਕ ਨਹੀਂ ਹੋਏਗਾ, ਉਹਦੇ 'ਤੇ ਇੱਕ ਵੱਡਾ ਉੱਥੇ ਇਹਨਾਂ ਨੇ ਮਤਲਬ ਸਰਕਾਰ ਵੱਲੋਂ ਅਤੇ ਇਹ ਉਹਨਾਂ ਦੀ ਵੀ ਡਿਮਾਂਡ ਰਹੀ, ਅਸਾਮੀਆਂ ਦੀ ਵੀ ਡਿਮਾਂਡ ਰਹੀ ਵੀ ਇੱਥੇ ਬਹੁਤ ਸਾਰੇ ਬੰਗਲਾਦੇਸ਼ੀ ਨੇ ਜਿਹੜੇ ਉਹ ਆਏ ਨੇ ਅਤੇ ਇਹਨਾਂ ਦੀ ਨਾਗਰਿਕਤਾ ਨੂੰ, ਪਰ ਹੁਣ ਉੱਥੋਂ ਦੀ ਬੀਜੇਪੀ ਵਿਰੋਧ ਕਰ ਰਹੀ ਹੈ, ਉੱਥੇ ਦੀ ਬੀਜੇਪੀ ਵਿਰੋਧ ਕਰ ਰਹੀ ਹੈ। ਮੈਂ ਉਹਦੇ ਤੁਹਾਨੂੰ ਸੱਚਾਈ ਦੱਸਦਾ ਵੀ ਐਨ ਆਰ ਆਈ ਜਿਹੜਾ ਉੱਥੇ ਦਾ ਐਨ ਆਰ ਸੀ ਹੋਇਆ ਉਹਦੇ 'ਚ ਅਸੀਂ 1600 ਕਰੋੜ ਰੁਪਇਆ ਖਰਚ ਕੀਤਾ, 8000 ਕਰੋੜ ਲੋਕਾਂ ਨੇ ਖਰਚ ਕਰਤਾ। ਅਸੀਂ ਉੱਥੇ ਕਿਉਂਕਿ ਅਸੀਂ ਇਹ ਕਹਿ ਰਹੇ ਹਾਂ ਵੀ ਬੰਗਲਾਦੇਸ਼ ਨੂੰ ਅਸੀਂ ਵਾਪਸ ਤਾਂ ਉਹ ਦੇਣੇ ਨਹੀਂ, ਇਹ ਸਾਡਾ ਇੰਟਰਨਲ ਮੈਟਰ ਹੈ, ਇਹ ਸਾਡਾ ਅੰਦਰੂਨੀ ਮੁੱਦਾ ਹੈ, ਅਤੇ ਬੰਗਲਾਦੇਸ਼ ਨੂੰ ਤਾਂ ਅਸੀਂ ਉਹ ਵਾਪਸ ਕਰਨੇ ਨਹੀਂ, ਸ਼ਰਨਾਰਥੀ ਜਿਹੜੇ ਵੀ ਹੈਗੇ ਨੇ ਅਸੀਂ ਉਹਨਾਂ ਨੂੰ ਬਣਾਉਣੇ ਨੇ ਡਿਟੈਂਸ਼ਨ ਸੈਂਟਰ। ਅਸੀਂ ਡਿਟੈਂਸ਼ਨ ਸੈਂਟਰ ਉੱਥੇ ਬਣਾ ਵੀ ਚੁੱਕੇ ਹਾਂ ਅਤੇ ਉਹਦੇ ਇੱਕ ਡਿਟੈਂਸ਼ਨ ਸੈਂਟਰ 'ਤੇ ਅਸੀਂ 46 ਕਰੋੜ ਰੁਪਇਆ ਖਰਚ ਵੀ ਕਰ ਚੁੱਕੇ ਹਾਂ। ਹੁਣ ਉੱਥੇ ਤਾਂ 19.5 ਲੱਖ ਤੋਂ ਵੱਧ ਬੰਦਾ ਜਿਹੜਾ ਹੈਗਾ ਉਹ ਸ਼ਰਨਾਰਥੀ ਦੇ ਤੌਰ 'ਤੇ ਰਹਿ ਗਿਆ, ਜਿਹਨੂੰ ਉਹ ਜਿਹੜਾ ਅਸਾਮੀ ਨਹੀਂ ਰਹਿ ਗਿਆ। ਇਸ ਕਰਕੇ ਅਸਾਮੀਆਂ ਦਾ ਜਿਹੜਾ ਵੱਡਾ ਮਸਲਾ ਸੀ ਉਹ ਤਾਂ ਮਸਲਾ ਰਿਲੀਜਨ ਦਾ ਸੀਗਾ ਹੀ ਨਹੀਂ, ਉਹ ਤਾਂ ਇਹ ਸੀਗਾ ਵੀ ਜਿਹੜਾ ਵੀ ਬੰਗਲਾਦੇਸ਼ੀ ਆਇਆ ਉਹ ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ ਕੋਈ ਵੀ ਹੈ, ਉਹਨੂੰ ਤੁਸੀਂ ਇੱਥੇ ਨਹੀਂ ਆਉਣ ਦੇਣਾ, ਕਿਉਂਕਿ ਸਾਡੀ ਜਿਹੜੀ ਅਸਾਮੀਆਂ ਦੀ ਜਿਹੜੀ ਜਿਹੜਾ ਕਲਚਰ ਹੈ, ਜਿਹੜਾ ਜਿਹੜੀ ਲੈਂਗੁਏਜ ਹੈ, ਜਿਹੜੀ ਆਈਡੈਂਟੀ ਹੈ, ਜਿਹੜਾ ਸੱਭਿਆਚਾਰ ਹੈ, ਉਹਦੇ 'ਤੇ ਅਸਰ ਪੈ ਰਿਹਾ। ਹੁਣ ਜਦੋਂ ਉੱਥੇ ਐਨ ਆਰ ਸੀ ਚੱਲ ਰਹੀ ਹੈ, ਨੈਸ਼ਨਲ ਰਜਿਸਟਰ ਸਿਟੀਜ਼ਨ ਦਾ ਚੱਲ ਰਿਹਾ ਸਾਰੀ ਮੁਹਿੰਮ, 100 ਦੇ ਕਰੀਬ ਉੱਥੇ ਮੌਤਾਂ ਹੋਈਆਂ ਨੇ, ਹਾਰਟ ਅਟੈਕ ਨਾਲ ਮੌਤਾਂ ਹੋਈਆਂ ਨੇ, ਉੱਥੇ ਲੋਕਾਂ ਨੇ ਸੂਸਾਈਡ ਕੀਤਾ, ਕਿਸੇ ਦੀ ਮਦਰ ਉਹਦੇ 'ਚੋਂ ਕੱਢ ਦਿੱਤੀ ਗਈ, ਕਿਸੇ ਦਾ ਫਾਦਰ ਉਹਦੇ 'ਚੋਂ ਕੱਢ ਦਿੱਤਾ ਗਿਆ। ਅਤੇ ਨਾਲ ਤੁਸੀਂ ਇਹ ਮੰਗ ਰਹੇ ਹੋ ਵੀ ਜਿਵੇਂ ਇਸ ਸਿਟੀਜ਼ਨ 'ਚ ਵੀ ਅਸੀਂ ਸਿਰਫ ਇਹੀ ਕਿਹਾ ਵੀ ਜਿਹੜਾ ਜਿਹੜਾ ਇੱਥੇ ਪੈਦਾ ਹੋਇਆ ਉਹਨੂੰ ਇਹਦਾ ਹੱਕ ਹੈ। ਹੁਣ ਤੁਸੀਂ ਕਿਆ ਕਰ ਰਹੇ ਹੋ? ਤੁਸੀਂ ਕਹਿ ਰਹੇ ਹੋ ਵੀ ਆਪਣੇ ਆਪਣੇ ਕਰਦਿਆਂ ਦੇ ਲੈ ਕੇ ਆਓ, ਬਾਪੂ ਦਾ ਲੈ ਕੇ ਆਓ, ਬਾਪੂ ਦਾ ਲੈ ਕੇ ਆਓ। ਨਹੀਂ ਜੀ, ਕਿਉਂਕਿ ਬਾਪੂ ਤਾਂ 1971 ਤੋਂ ਬਾਅਦ ਆਏ, ਫਿਰ 1971 ਤੋਂ ਪਹਿਲਾਂ ਦੇ ਉਹਨਾਂ ਵਿੱਚ ਬਹੁਤੇ ਲੋਕ ਉਹ ਵੀ ਜਿਹਨਾਂ ਨੇ ਦੇਸ਼ ਦੇ ਭਾਈ ਸਾਹਿਬ ਬਹੁਤ ਪੋਪੂਲੇਸ਼ਨ ਹੈ ਜਿਹਨਾਂ ਦੇ ਕੋਲ ਨਹੀਂ ਅਸਮ ਅੰਦੋਲਨ ਦੇ ਵਿੱਚ ਲੈਂਡਲੈਸ ਪੋਪੂਲੇਸ਼ਨ ਹੈ ਉਹਨਾਂ ਕੋਲ ਪ੍ਰਾਪਰਟੀ ਦੇ ਇਹਦੇ ਵਿੱਚ ਕੋਈ ਵੀ ਕਰਵਾਵਾ ਇੱਕ ਮਿੰਟ ਕਰਦੀ ਸੀ। ਇਹਦਾ ਮਤਲਬ ਇਹ ਹੋ ਗਿਆ ਵੀ ਦੋ ਗੱਲਾਂ ਇਹਦੇ ਵਿੱਚ ਬਹੁਤ ਸਪਸ਼ਟ ਨੇ। ਇੱਕ ਹੈ ਵੀ ਜਿਹੜਾ ਇਸ ਹਿੰਦੁਸਤਾਨ ਦਾ ਗਰੀਬ ਤਬਕਾ ਹੈ ਉਹਦੇ ਤੇ ਸਭ ਤੋਂ ਵੱਡੀ ਮਾਰ ਪੈਣੀ ਹੈ, ਕਿਉਂਕਿ ਤੁਸੀਂ ਕਹਿਣਾ ਹੈ ਵੀ ਸਾਨੂੰ ਕਾਗਜ਼ ਦਿਖਾਓ, ਤੁਸੀਂ ਕਹਿਣਾ ਵੀ ਅਸੀਂ ਸਿਟੀਜ਼ਨ ਉਦੋਂ ਮੰਨਾਂਗੇ ਜਦੋਂ ਤੁਹਾਡੇ ਕੋਲ ਕਾਗਜ਼ ਹੋਣਗੇ। ਹੁਣ ਮੈਂ ਇਹ ਪੁੱਛਣਾ ਚਾਹੁੰਦਾ ਵੀ ਕਿਹੜੇ ਗਰੀਬ ਬੰਦੇ ਕੋਲ ਇਸ ਹਿੰਦੁਸਤਾਨ 'ਚ ਕਾਗਜ਼ ਹੈ ਤੇ ਪੂਰਾ ਕਾਗਜ਼ ਹੈ ਤੇ ਪੱਕਾ ਕਾਗਜ਼? ਠੀਕ ਹੈ ਸੁਖਵਿੰਦਰ ਸਿੰਘ, ਮੇਰਾ ਸਵਾਲ ਇਹ ਹੈਗਾ ਕਿ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਦੇਸ਼ ਦੇ ਨਾਗਰਿਕ ਉਦੋਂ ਨਹੀਂ ਦੇਖੇ ਜਾਂਦੇ ਵੀ ਦੇਸ਼ ਦਾ ਨਾਗਰਿਕ ਹੈ ਜਾਂ ਨਹੀਂ ਹੈ? ਵੋਟਾਂ ਤਾਂ ਸਾਰਿਆਂ ਨੇ ਲੈ ਲਈਆਂ, ਹੁਣ ਤੁਹਾਨੂੰ ਦੱਸਣਾ ਪਊ, ਸਬੂਤ ਦੇਣੇ ਪੈਣਗੇ ਕਿ ਮੈਂ ਦੇਸ਼ ਦਾ ਨਾਗਰਿਕ ਹੈ ਜਾਂ ਨਹੀਂ ਹੈ? ਦੇਖੋ ਜਿਹੜੇ ਮੈਂ ਸਿਰਫ ਇੱਕ ਗੱਲ ਐਡ ਕਰਦਾ, ਤੁਸੀਂ ਪਹਿਲਾਂ ਆਧਾਰ ਕਾਰਡ ਕਿਹਾ ਵੀ ਤੁਹਾਡਾ ਆਧਾਰ ਕਾਰਡ ਹੋਏਗਾ ਆਧਾਰ ਤੇ ਤੁਸੀਂ ਆਧਾਰ ਕਾਰਡ ਦੇ ਨਾਂ ਤੇ ਸਿਟੀਜ਼ਨ ਹੋਗੇ, ਫਿਰ ਤੁਸੀਂ ਵੋਟਰ ਕਾਰਡ ਦੇ ਨਾਂ ਤੇ ਵੀ ਸਿਟੀਜ਼ਨ ਹੋਗੇ, ਫਿਰ ਤੁਸੀਂ ਬੈਂਕ ਅਕਾਊਂਟ ਦੇ ਨਾਂ ਤੇ ਵੀ ਸਿਟੀਜ਼ਨ ਹੋਗੇ, ਫਿਰ ਤੁਸੀਂ ਪੈਨ ਕਾਰਡ ਦੇ ਨਾਂ ਤੇ ਵੀ ਸਿਟੀਜ਼ਨ ਹੋਗੇ। ਤੁਸੀਂ ਤਾਂ ਇੰਨੇ ਕਾਰਡ ਪਹਿਲਾਂ ਹੀ ਇਹਨਾਂ ਦੀ ਆਈਡੈਂਟੀਆਂ ਲੈ ਰੱਖੀਆਂ ਨੇ ਤੇ ਤੁਸੀਂ ਹੁਣ ਇੱਕ ਨਾਗਰਿਕਤਾ ਦਾ ਹੋਰ ਵਿੱਚ ਪਾ ਦਿੱਤਾ। ਕਾਸਟ ਕਾਰਡ ਨਹੀਂ ਨਾ ਹੈਗਾ ਸੀ, ਹੁਣ ਕਾਸਟ ਕਾਰਡ। ਮੈਂ ਤੁਹਾਡੇ ਰਿਲੀਜੀਅਸ ਕਾਰਡ ਜਵਾਬ ਦੇਣਾ ਚਾਹੁੰਦਾ। ਜਿਹੜੀ ਤੁਸੀਂ ਵੋਟਾਂ ਵਾਲੀ ਰਾਜਨੀਤੀ ਦੀ ਗੱਲ ਕੀਤੀ ਆ ਉਹਦੇ 'ਚ ਕਸੂਰਵਾਰ ਇਕੱਲੀ ਭਾਜਪਾ ਨਹੀਂ, ਕਾਂਗਰਸ ਵੀ ਉਨੀ ਕਸੂਰਵਾਰ ਆ। ਜਿਹੜੇ ਹਾਲਾਤਾਂ ਤੱਕ ਅੱਜ ਇੱਥੇ ਹਾਲਾਤ ਪਹੁੰਚੇ ਆ, ਜਿਹੜਾ ਕੇਂਦਰੀਕਰਨ ਜਿੰਨਾ ਕਾਂਗਰਸ ਦੀਆਂ ਸਰਕਾਰਾਂ ਨੇ ਕੀਤਾ ਆ ਭਾਰਤ ਦੀ ਇਸ ਪੋਲਿਟੀ ਦਾ, ਉਹਦੇ ਲਈ ਸਭ ਤੋਂ ਵੱਧ ਦੋਸ਼ੀ ਕਾਂਗਰਸ ਦੀਆਂ ਸਰਕਾਰਾਂ ਨੇ। ਪਰ ਮੇਰਾ ਜਿਹੜਾ ਵਿਦਿਆਰਥੀਆਂ ਤੇ ਸਵਾਲ ਉੱਠ ਰਹੇ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੁਨੀਆ ਦੇ ਕਿਸੇ ਵੀ ਖਿੱਤੇ 'ਚ ਜਦੋਂ ਆਪਣੇ ਹੱਕਾਂ ਲਈ ਸੰਘਰਸ਼ ਖੜੇ ਹੁੰਦੇ ਆ, ਅੱਜ ਵੀ ਜਿਹੜੇ ਦੁਨੀਆ 'ਚ ਸੰਘਰਸ਼ ਚੱਲ ਰਿਹਾ ਉਹਦੇ ਵਿਦਿਆਰਥੀ ਅਹਿਮ ਰੋਲ ਪਲੇ ਕਰਦੇ ਕਿਉਂਕਿ ਉਹ ਪੜ੍ਹਿਆ ਲਿਖਿਆ ਤਬਕਾ ਹੁੰਦਾ ਆ। ਤੇ ਇੱਥੇ ਵੀ ਜਦੋਂ ਹੁਣ ਇੱਕ ਘੱਟ ਗਿਣਤੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦੋਂ ਲੋਕਾਂ ਦੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ ਤਾਂ ਵਿਦਿਆਰਥੀ ਆਵਾਜ਼ ਚੁੱਕ ਰਹੇ ਨੇ। ਪਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਨਿਰਮਲਾ ਸੀਤਾਰਮਨ ਦਾ ਬਿਆਨ ਆਇਆ ਪਿਛਲੇ ਕੁਝ ਜਦੋਂ ਆਹ ਮੂਵਮੈਂਟ ਖੜੀ ਹੋ ਰਹੀ ਸੀ, ਉਹਨਾਂ ਦਾ ਬਿਆਨ ਸਾਫ਼ ਸਾਫ਼ ਆ ਕਿ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਆ, ਅਕੈਡੈਮਿਕਸ ਆ, ਉਹਦੇ ਵਿੱਚ ਮਾਓਇਸਟ, ਜਿਹਾਦੀ ਤੇ ਸੈਪਰੇਟਿਸਟ ਇਹ ਸ਼ਾਮਿਲ ਹੋ ਗਏ ਆ ਤੇ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਆ। ਦੇ ਲਈ ਸਾਨੂੰ ਸਾਵਧਾਨ ਹੋਣਾ ਚਾਹੀਦਾ, ਉਹ ਵਿਦਿਆਰਥੀਆਂ ਨੂੰ ਕਿਹੋ ਜਿਹੇ ਟੈਗ ਦੇ ਰਹੇ ਆ? ਇਹ ਆਪਣੀ ਪੁਲਿਸ ਇਹ ਗੱਲ ਕਹਿੰਦੇ ਆ ਕਿ ਸਾੜ ਫੂਕ ਵਿਦਿਆਰਥੀ ਕਰਦੇ ਨੇ, ਤੁਸੀਂ ਸਾਫ਼ ਕਰਤਾ ਕਿ ਕੋਈ ਬੰਦਾ ਨਹੀਂ ਫੜਿਆ ਗਿਆ ਤੇ ਜਿਹੜੇ ਵਿਦਿਆਰਥੀ ਬੰਦਾ ਨਹੀਂ ਫੜਿਆ ਗਿਆ ਤੇ ਤੁਸੀਂ ਫਿਰ ਯੂਨੀਵਰਸਿਟੀ ਕਰਨ ਕੀ ਗਏ ਸੀ? ਤੁਸੀਂ ਦੇਖੋ ਬਾਹਾਂ ਖੜੀਆਂ ਕਰਾ ਕੇ ਉਹਨਾਂ ਵਿਦਿਆਰਥੀਆਂ ਨੂੰ ਤੁਸੀਂ ਉੱਥੇ ਤੋਰ ਰਹੇ ਹੋ, ਤੁਸੀਂ ਇੱਕ ਦਹਿਸ਼ਤ ਦਾ ਮਾਹੌਲ ਨਹੀਂ ਖੜਾ ਕਰ ਰਹੇ ਵਿਦਿਆਰਥੀਆਂ ਕਿ ਤੁਸੀਂ ਬੋਲੋਗੇ? ਤੇ ਇਹ ਮੈਂ ਸਾਫ਼ ਕਰਨਾ ਚਾਹੁੰਦਾ ਕਿ ਜਿਹੜਾ ਵਿਦਿਆਰਥੀਆਂ ਦੀ ਆਵਾਜ਼ ਆ ਉਸ ਨੂੰ ਦਬਾਉਣ ਲਈ ਬਿਲਕੁਲ ਇੱਕ ਪੂਰੇ ਸ਼੍ਰਿਆਂਤਰ ਦੇ ਨਾਲ ਬਦਨਾਮ ਕਰਨ ਦੀ ਭਾਜਪਾ ਕੋਸ਼ਿਸ਼ ਕਰ ਰਹੀ ਆ। ਤੇ ਪੰਜਾਬ ਦੇ ਵਿੱਚ ਅਸੀਂ ਇਹ ਪਹਿਲਾਂ ਦੇਖਿਆ ਆ ਕਿਉਂਕਿ ਇੱਥੇ ਮੂਵਮੈਂਟ ਖੜੀ ਤਾਂ ਸਿੱਖ ਸਟੂਡੈਂਟ ਫੈਡਰੇਸ਼ਨ ਜਦੋਂ ਸਿੱਖ ਹੱਕਾਂ ਲਈ ਲੜ ਰਹੇ ਸੀ ਉਦੋਂ ਫੈਡਰੇਸ਼ਨ ਨੇ ਇੱਕ ਵੱਡਾ ਕਾਰਜ ਕੀਤਾ ਤੇ ਉਦੋਂ ਕਾਂਗਰਸ ਦੀ ਸਰਕਾਰ ਨੇ
70 साल के दस दो जिस तरीके हम देश के हालात होए पे ने महंगाई दर 10% तो उत्ते जा रही है ਰਿਜੀਤਾ ਮਹਿਤਾ ਧਰਮਧਾਰ ਤੇ ਤੁਸੀਂ ਵੀ ਇਸ ਦੇਸ਼ ਵਿੱਚ ਕੁੱਟਮਾਰ ਕੀਤੀ ਹੈ ਦੇਸ਼ ਵਿੱਚ ਮਾਰਿਆ ਸਿੱਖਾਂ ਨੂੰ ਮਾਰਿਆ 1984 ਦੇ ਵਿੱਚ ਉਹ ਕਿਵੇਂ ਭੁੱਲ ਜਾਣਗੇ ਸਿੱਖ ਦੱਸੋ ਤੁਸੀਂ ਜਿਹੜੀ ਲਕੀਰ ਤੁਸੀਂ ਖਿੱਚੀ ਹੋਰ ਟਾਈਟਲਰ ਸੱਜਣ ਕੁਮਾਰ ਕਿੰਨਾ ਦਾ ਟਾਈਟਲਰ ਸੱਜਣ ਕੁਮਾਰ ਕਿੰਨਾ ਦਾ ਰਿਜੀਤਾ ਮਹਿਤਾ ਟਾਈਟਲਰ ਇੰਡੀਆ ਗੇਟ ਦੇ ਪ੍ਰੋਟੈਸਟ ਤੇ ਕੀ ਕਰ ਰਿਹਾ ਸੀ ਤੁਸੀਂ ਉਸ ਦੇ ਤੁਹਾਡੇ ਕਾਰਜਕਰਤਾ ਨੇ ਛਿੱਤਰ ਕਿਉਂ ਨਹੀਂ ਮਾਰੇ ਜਦੋਂ ਉੱਥੇ ਸੀ ਤੁਸੀਂ ਰਾਜਨੀਤੀ ਕਰਦੇ ਹੋ ਹੁਣ ਜਦੋਂ ਭਾਜਪਾ ਧਰਮ ਦੇ ਤੁਸੀਂ ਟਾਈਟਲਰ ਨੂੰ ਬਿਠਾ ਕੇ ਉੱਥੇ ਪ੍ਰੋਟੈਸਟ ਕਰਦੇ ਪਏ ਸੀਗੇ ਟਾਈਟਲਰ ਉੱਥੇ ਨਾਲ ਬੈਠਾ ਸੀਗਾ ਉਹਨਾਂ ਟਾਈਟਲਰ ਦਾ ਕੀ ਕੰਮ ਸੀ ਦੱਸੋ ਮੈਨੂੰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਭਾਜਪਾ ਜੋ ਹੁਣ ਕੁੱਟਮਾਰ ਦੀ ਰਾਜਨੀਤੀ ਕਰ ਰਹੀ ਹੈ ਕਿ ਤੁਸੀਂ ਇਹਦੀ ਜਸਟੀਫਿਕੇਸ਼ਨ ਇਹਦੇ ਨਾਲ ਤੁਸੀਂ ਆਪਣੇ ਗੱਲ ਦਾ ਜਵਾਬ ਦੇ ਦਿਓ ਭਾਜਪਾ ਤੇ ਆ ਗਏ ਇੱਕ ਮਿੰਟ ਵਿਕਰਮ ਬਾਬੂ ਸਵਾਲ ਕਰੋ ਜੀ ਤਾਂ ਮੈਂ ਮੇਰਾ ਸਵਾਲ ਇਹ ਸੀਗਾ ਜਿਹੜੀ ਲਕੀਰ ਤੁਸੀਂ ਖਿੱਚੀ ਸੀ ਇਹਨਾਂ ਨੇ ਵੱਡੀ ਕਰਤੀ ਹੈ ਬਿਲਕੁਲ ਅਸੀਂ ਕੋਈ ਲਕੀਰ ਖਿੱਚੀ ਨਹੀਂ ਸੀ ਅੱਜ ਤੱਕ ਅਸੀਂ ਧਰਮ ਦੀ ਰਾਜਨੀਤੀ ਕੀਤੀ ਨਹੀਂ ਅੱਜ ਤੱਕ ਅਸੀਂ ਧਰਮ ਦੇ ਨਾਂ ਦੇ ਲੋਕਾਂ ਨੂੰ ਵੰਡਿਆ ਨਹੀਂ ਜਿਸ ਤਰੀਕੇ ਦਾ ਜ਼ਹਿਰ ਭਾਜਪਾ ਖੋਲ ਰਹੀ ਹੈ ਇਹਦੇ ਅੰਜਾਮ ਬਹੁਤ ਹੀ ਬੁਰੇ ਹੋਣ ਵਾਲੇ ਨੇ ਔਰ ਸਾਡੇ ਮਾਨਨੀਏ ਹੋਮ ਮਿਨਿਸਟਰ ਸਾਹਿਬ ਝੂਠ ਤੋਂ ਬਾਅਦ ਝੂਠ ਬੋਲਦੇ ਰਹਿੰਦੇ ਨੇ ਔਰ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਤਾਨਾਸ਼ਾਹੀ ਬਣ ਕੇ ਪੂਰੇ ਦੇਸ਼ ਦੇ ਅੰਦਰ ਚੱਲੇ ਔਰ ਮੋਦੀ ਜੀ ਹਰ ਗੱਲ 'ਤੇ ਬੋਲਣਗੇ ਪਰ ਜਦ ਬੱਚਿਆਂ ਦੀ ਗੱਲ ਆਉਂਦੀ ਹੈ ਮਹਿਲਾਵਾਂ ਦੀ ਗੱਲ ਆਉਂਦੀ ਹੈ ਮੰਦੀ ਦੀ ਗੱਲ ਆਉਂਦੀ ਹੈ ਔਰ ਹੁਣ ਆਹ ਗੱਲ ਆ ਰਹੀ ਹੈ ਤਾਂ ਚੁੱਪ ਕਿਉਂ ਹੈਗੇ ਨੇ ਉਹ ਹੁਣ ਇਸ ਨੂੰ ਟਾਰਗੇਟ ਕਰ ਰਹੇ ਨੇ ਕਿ ਪਾਕਿਸਤਾਨ ਵਾਲੇ ਮੁਸਲਮਾਨਾਂ ਨੂੰ ਤੁਸੀਂ ਬੁਲਾਉਣਾ ਚਾਹੁੰਦੇ ਹੋ ਪਾਕਿਸਤਾਨ ਵਾਲੇ ਮੁਸਲਮਾਨਾਂ ਨੂੰ ਤੁਸੀਂ ਬੁਲਾਉਣਾ ਚਾਹੁੰਦੇ ਹੋ ਹਰ ਚੀਜ਼ 'ਚ ਵਿਕਰਮ ਸਵਾਲ ਇਹ ਹੈਗਾ ਕਿ ਤੁਸੀਂ ਹਰ ਮੁੱਦੇ ਦੇ ਉੱਤੇ ਪਾਕਿਸਤਾਨ ਨੂੰ ਵਿੱਚ ਕਿਉਂ ਲਿਆਉਂਦੇ ਹੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਾਕਿਸਤਾਨ ਦਾ ਮਸਲਾ ਨਹੀਂ ਹੈਗਾ ਇਹ ਦੇਸ਼ ਦੇ ਕਰੈਕਟਰ ਦਾ ਮਸਲਾ ਦੇਸ਼ ਦੇ ਸੰਵਿਧਾਨ ਦਾ ਮਸਲਾ ਜਿਹੜੇ ਸੰਵਿਧਾਨ ਤੇ ਸੰਕਟ ਖੜਾ ਕੀਤਾ ਤੁਸੀਂ ਮੈਂ ਵਾਰੀ-ਵਾਰੀ ਸਾਰਿਆਂ ਦਾ ਜਵਾਬ ਦੇਣਾ ਚਾਹਾਂਗਾ ਤੁਹਾਨੂੰ ਪਹਿਲਾਂ ਸਟੂਡੈਂਟਸ ਦੀ ਗੱਲ ਕੀਤੀ ਗਈ ਹੈ ਬਨਾਰਸ ਹਿੰਦੂ ਯੂਨੀ ਜਿਹੜਾ ਵਿਕਰਮ ਬਾਬਾ ਨਹੀਂ ਹੈਗਾ ਨਹੀਂ ਮੈਂ ਜਿਹੜਾ ਸਵਾਲ ਕਰ ਰਿਹਾ ਉਸ ਸਵਾਲ ਦਾ ਜਵਾਬ ਦਿਓ ਵਿਕਰਮ ਬਾਬਾ ਮੈਂ ਜਿਹੜਾ ਸਵਾਲ ਕਰ ਰਿਹਾ ਉਸ ਸਵਾਲ ਦਾ ਜਵਾਬ ਦਿਓ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ ਜਾਊਗਾ ਬਨਾਰਸ ਹਿੰਦੂ ਯੂਨੀਵਰਸਿਟੀ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਇਹਦੀ ਸਪੋਰਟ ਦੇ ਵਿੱਚ ਆਏ ਉਹਨਾਂ ਨੇ ਰੈਲੀ ਕਰੀ ਮਾਰਚ ਕਰਿਆ ਇਹ ਦੋ ਧੜਿਆਂ ਦੇ ਵਿੱਚ ਵੰਡਣ ਦੀ ਨਾਕਾਮ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿਰਫ ਭਾਜਪਾ ਨੂੰ ਘੇਰਿਆ ਜਾ ਰਿਹਾ ਮਮਤਾ ਬੈਨਰਜੀ 2005 ਦੇ ਵਿੱਚ ਸੰਸਦ ਦੇ ਵਿੱਚ ਕਹਿੰਦੇ ਆ ਕਿ ਆ ਐਨਆਰਸੀ ਜਿਹੜੀ ਆ ਹੋਣੀ ਚਾਹੀਦੀ ਕੁਝ ਭੈਟੀਏ ਬਾਹਰ ਜਾਣੇ ਚਾਹੀਦੇ ਆ ਉਸ ਤੋਂ ਬਾਅਦ ਇੱਕ ਮਿੰਟ ਗੱਲ ਪੂਰੀ ਹੋਣ ਦਿਓ ਉਸ ਤੋਂ ਬਾਅਦ ਮਨਮੋਹਨ ਸਿੰਘ ਜੀ 2003 ਦੇ ਵਿੱਚ ਰਾਜ ਸਭਾ ਦੇ ਵਿੱਚ ਕਹਿੰਦੇ ਨੇ ਕਿ ਜਿਹੜਾ ਹੈਗਾ ਐਨਆਰਸੀ ਆਉਣਾ ਚਾਹੀਦਾ ਜਿਹੜੀਆਂ ਘੱਟ ਗਿਣਤੀਆਂ ਨੇ ਹਿੰਦੁਸਤਾਨ ਦੇ ਵਿੱਚ ਉਹਨਾਂ ਨੂੰ ਜਗ੍ਹਾ ਦੇਣੀ ਚਾਹੀਦੀ ਹੈ ਵਿਕਰਮ ਬਾਬਾ ਡਿਸੀਜਨ ਲੈ ਲਿਆ ਵਿਕਰਮ ਬਾਬਾ ਘੁਸਪੈਠੀਆ ਤੇ ਸ਼ਰਨਾਰਥੀ ਵਿੱਚ ਫਰਕ ਹੁੰਦਾ ਵਿਕਰਮ ਬਾਬਾ ਘੁਸਪੈਠੀਆ ਤੇ ਸ਼ਰਨਾਰਥੀ ਚ ਫਰਕ ਹੁੰਦਾ ਇਹਦਾ ਗੁੰਮਰਾਹ ਨਾ ਕਰਿਆ ਕਰੋ ਆਹ ਸਤਿੰਦਰ ਦੇਖੋ ਜਿਹੜੀ ਸਟੂਡੈਂਟ ਮੂਵਮੈਂਟ ਹੈ ਸਟੂਡੈਂਟ ਮੂਵਮੈਂਟ ਕੋਈ ਪਹਿਲੀ ਵਾਰ ਤਾਂ ਹੋਈ ਨਹੀਂ ਇੰਡੀਆ ਦੇ ਵਿੱਚ ਇਹ ਪਾਰਟੀਸ਼ਨ ਤੋਂ ਪਹਿਲਾਂ ਵੀ ਔਰ ਪਾਰਟੀਸ਼ਨ ਤੋਂ ਬਾਅਦ ਵੀ ਹੁੰਦੀ ਰਹੀ ਹੈ 1920 ਦੇ ਵਿੱਚ ਲਾਹੌਰ ਦੇ ਵਿੱਚ ਹੋਈ ਸੀਗੀ ਉੱਥੇ ਜਿਹੜੇ ਇੰਗਲਿਸ਼ ਸਟੂਡੈਂਟ ਸੀ ਔਰ ਇੰਡੀਅਨ ਸਟੂਡੈਂਟ ਸੀਗੇ ਉਹਨਾਂ ਦੀ ਡਿਸਕ੍ਰੀਮੀਨੇਸ਼ਨ ਸੀਗੀ ਉਹਦੇ ਉੱਤੇ ਬਹੁਤ ਵੱਡਾ ਇੱਕ ਐਜੂਕੇਸ਼ਨ ਹੋਇਆ ਸਾਰੇ ਇੰਡੀਆ ਦੇ ਵਿੱਚੋਂ ਫੈਲਿਆ ਸੀਗਾ ਉਸ ਤੋਂ ਬਾਅਦ ਜੇ ਪੀ ਮੂਵਮੈਂਟ ਅਸੀਂ ਭੁੱਲ ਨਹੀਂ ਸਕਦੇ ਜਿਹੜੀ ਐਡੀ ਵੱਡੀ ਖੜੀ ਹੋ ਗਈ ਸੀ ਉਦੋਂ ਇੰਦਰਾ ਗਾਂਧੀ ਮੂਵਮੈਂਟ ਹੋਰ ਵੱਡੀ ਹੋ ਗਈ ਇਹ ਮੂਵਮੈਂਟ ਜਿਹੜੀ ਹੈ ਕਿਉਂਕਿ ਦੇਖੋ ਇੱਕ ਇਸ਼ੂ ਇਹ ਇਸ਼ੂ ਇਕੱਲੇ ਕਾਂਗਰਸ ਦਾ ਜਾਂ ਬੀਜੇਪੀ ਦਾ ਇਸ਼ੂ ਨਹੀਂ ਰਹਿ ਗਿਆ ਹੁਣ ਇਹ ਕੌਂਸਟੀਟਿਊਸ਼ਨ ਦਾ ਇਸ਼ੂ ਹੈਗਾ ਹੁਣ ਜਿਸ ਤਰੀਕੇ ਨਾਲ ਪੋਲੀਟੀਕਲ ਗੱਲਾਂ ਕਰ ਰਹੇ ਸੀਗੇ ਕਿ ਪੋਲੀਟਿਕਸ ਦੇ ਵਿੱਚ ਗਿਰਾਵਟ ਆਈ ਹੈ ਹੁਣ ਗਿਰਾਵਟ ਦੇਖੋ ਕੌਣ ਲੈ ਕੇ ਆ ਰਿਹਾ ਹੁਣ ਤੁਸੀਂ ਮਹਾਰਾਸ਼ਟਰ ਦਾ ਕੇਸ ਦੇਖ ਲਓ ਮੈਂ ਇੱਕ ਇਗਜ਼ਾਮਪਲ ਇਸ ਕਰਕੇ ਦੇਣੀ ਚਾਹੁੰਦਾ ਕਿ ਜਿਹੜੀ ਬੀਜੇਪੀ ਕਹਿੰਦੀ ਅਸੀਂ ਸਿਧਾਂਤਕ ਪਾਰਟੀ ਹੈ ਸਿਧਾਂਤ ਦੀ ਰਾਜਨੀਤੀ ਕਰਦੇ ਹਾਂ ਮਹਾਰਾਸ਼ਟਰ ਦੇ ਵਿੱਚ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਗਵਰਨਰ ਹੋਮ ਮਿਨਿਸਟਰ ਸਾਰੇ ਸਾਰੀ ਰਾਤ ਬੈਠ ਕੇ ਕੌਂਸਪੀਰੇਸੀ ਕਰਦੇ ਰਹੇ ਸਵੇਰੇ 7:30 ਵਜੇ ਉੱਥੇ ਫੜਨਵੀਸ ਨੂੰ ਜਿਹੜੀ ਸਹੁੰ ਚੁਕਾਈ ਗਈ ਉਹ ਕੀ ਸੀਗਾ ਉਹ ਉਸ ਤੋਂ ਘਟੀਆ ਰਾਜਨੀਤੀ ਅੱਜ ਤੱਕ ਮੈਂ ਘੱਟੋ ਘੱਟ ਜਦੋਂ ਦੀ ਹੋਸ਼ ਸੰਭਾਲੀ ਆਇਆ ਮੈਂ ਜਦੋਂ ਦਾ ਪੱਤਰਕਾਰੀ 'ਚ ਆਇਆ ਮੈਂ ਨਹੀਂ ਦੇਖੀ ਕਿ ਐਡੇ ਥੱਲੜੇ ਪੱਧਰ 'ਤੇ ਜਾ ਕੇ ਰਾਜਨੀਤੀ ਕੋਈ ਕਰ ਸਕਦਾ ਸੋ ਇੱਦਾਂ ਦੀ ਜੇ ਰਾਜਨੀਤੀ ਕਰਦੇ ਆ ਉਸ ਪਾਰਟੀ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ ਜਤਿੰਦਰ ਸਿੰਘ ਜਿਹੜੀ ਨੈਤਿਕਤਾ ਹੈਗੀ ਆ ਸਿਆਸਤ ਦੀ ਉਹ ਖਤਮ ਹੋ ਚੁੱਕੀ ਹੈ ਜੇ ਕਦਰਾਂ ਕੀਮਤਾਂ ਨਹੀਂ ਰਹੀਆਂ ਕਦਰਾਂ ਕੀਮਤਾਂ ਤਾਂ ਦੇਖੋ ਜੀ ਬਿਲਕੁਲ ਹੀ ਖਤਮ ਹੋ ਗਈਆਂ ਨੇ ਕਿਉਂਕਿ ਅਸੀਂ ਕਿਸੇ ਉਸ ਲੈਵਲ ਤੋਂ ਸ਼ੁਰੂ ਕੀਤਾ ਸੀ ਕਿਉਂਕਿ ਜਦੋਂ ਕੌਂਸਟੀਟਿਊਸ਼ਨ ਬਣਿਆ ਤਾਂ ਇਹ ਸੁਪਨਾ ਇਹ ਸੀਗਾ ਕੌਂਸਟੀਟਿਊਸ਼ਨ ਬਣਾਉਣ ਦਾ ਮਕਸਦ ਸਾਡਾ ਇਹ ਸੀਗਾ ਵੀ ਅਸੀਂ ਇੱਕ ਉੱਦਾਂ ਦਾ ਸਮਾਜ ਇੱਕ ਉੱਦਾਂ ਦਾ ਮੁਲਕ ਸਿਰਜਾਂਗੇ ਜਿਸ ਮੁਲਕ 'ਚ ਜਾਤੀ ਦੇ ਆਧਾਰ 'ਤੇ ਜਾਂ ਰਿਲੀਜਨ ਦੇ ਆਧਾਰ 'ਤੇ ਧਰਮ ਦੇ ਆਧਾਰ 'ਤੇ ਕੋਈ ਕਿਸੇ ਨਾਲ ਵਿਤਕਰਾ ਨਹੀਂ ਕਰੇਗਾ ਅਤੇ ਅਸੀਂ ਇੱਕ ਸਮਾਨਤਾ ਦਾ ਬਰਾਬਰੀ ਦਾ ਸਮਾਜ ਸਿਰਜ ਲਾਂਗੇ ਮੈਨੂੰ ਲੱਗਦਾ ਵੀ ਉਹ ਜਿਹੜੇ ਸਾਰੇ ਉਸ 17 ਸਾਲਾਂ 'ਚ 75 ਸਾਲਾਂ 'ਚ ਤਾਂ ਹਲੇ ਉਹ ਜ਼ਖਮ ਵੀ ਨਹੀਂ ਭਰੇ ਅਸੀਂ ਮੁੜ ਕੇ ਉਹੀ ਜ਼ਖਮ ਦੁਬਾਰਾ ਦੇਣ ਜਾ ਰਹੇ ਹਾਂ ਅਸੀਂ ਸਾਰੇ ਮੁੱਦੇ ਹਟਾਤੇ ਨੇ ਸਾਡੀ ਇਕਨੋਮੀ ਦਾ ਬਹੁਤ ਸੱਤਿਆਨਾਸ਼ ਹੋ ਰੱਖਿਆ ਇਹਨਾਂ ਨੇ ਇਹ ਵਾਰ ਵਾਰ ਗੱਲ ਕਹਿੰਦੇ ਨੇ ਵੀ ਸਾਡੇ ਮੈਨੀਫੈਸਟੋ 'ਚ ਹੈ ਇਹਨਾਂ ਦੇ ਮੈਨੀਫੈਸਟੋ 'ਚ ਤਾਂ ਨੌਕਰੀਆਂ ਵੀ ਦੇਣਾ ਲਿਖਿਆ ਹੋਇਆ ਸੀ
ਇਹਨਾਂ ਦੇ ਮੈਨੀਫੈਸਟੋ 'ਚ ਤਾਂ ਆਰਥਿਕ ਸੁਧਾਰ ਵੀ ਲਿਖੇ ਹੋਏ ਸੀ, ਇਹਨਾਂ ਦੇ ਮੈਨੀਫੈਸਟੋ 'ਚ ਤਾਂ ਦੇਸ਼ ਨੂੰ ਆਰਥਿਕ ਤੌਰ 'ਤੇ ਬਾਕੀ ਮੁਲਕਾਂ ਦੇ ਬਰਾਬਰ ਵੀ ਲਿਆਉਣਾ ਲਿਖਿਆ ਹੋਇਆ, ਤਾਂ 5 ਟ੍ਰਿਲੀਅਨ ਦੇ ਦਾਅਵੇ ਵੀ ਕਰਦੇ ਆ, ਠੀਕ, ਕਿਤੇ 5 ਟ੍ਰਿਲੀਅਨ ਹੈ, ਕਿਤੇ 1 ਟ੍ਰਿਲੀਅਨ ਹੈ, ਕਿਤੇ 10 ਕਿਤੇ 10 ਟ੍ਰਿਲੀਅਨ ਹੈ, ਦਾਅਵੇ ਤਾਂ ਬਹੁਤ ਸਾਰੇ ਨੇ, ਪਰ ਉਹ ਜਿਹੜਾ ਦਾਅਵਾ ਹੈ ਤੁਸੀਂ ਇਸ ਮੁਲਕ ਨੂੰ ਦਰਅਸਲ ਇੱਕ ਉਸ ਖਾਈ 'ਚ ਗੇਰ ਦੇਣਾ ਚਾਹੁੰਦੇ ਹੋ ਜਿਸ ਤੋਂ ਬਾਅਦ ਇਸ ਮੁਲਕ ਨੇ ਮੁੜ ਕੇ ਉੱਠਣਾ ਨਹੀਂ ਹੈ, ਅਤੇ ਇਸੇ ਕਰਕੇ ਜਿਹੜਾ ਵਿਦਿਆਰਥੀ ਹੈ, ਦੇਖੋ ਇਹ ਵਾਰ ਵਾਰ ਕਹਿੰਦੇ ਨੇ ਵਿਦਿਆਰਥੀਆਂ ਨੂੰ ਭੜਕਾਉਣੇ, ਵਿਦਿਆਰਥੀਆਂ ਨੂੰ ਭੜਕਾਉਣੇ ਹੋ, ਸਾਰੇ ਬੀਜੇਪੀ ਦੇ ਨੇਤਾ ABVP 'ਚੋਂ ਗਏ, ਵਿਦਿਆਰਥੀ ਜਥੇਬੰਦੀਆਂ 'ਚੋਂ ਗਏ, ਕਾਂਗਰਸ ਦੇ ਨੇਤਾ ਵੀ ਵਿਦਿਆਰਥੀ ਜਥੇਬੰਦੀਆਂ 'ਚੋਂ ਜਾਂਦੇ ਨੇ, ਵਿਦਿਆਰਥੀਆਂ ਦਾ ਕੰਮ ਹੁੰਦਾ ਹੈ, ਵਿਦਿਆਰਥੀਆਂ ਦਾ ਇਹ ਫਰਜ਼ ਬਣਦਾ, ਵਿਦਿਆਰਥੀਆਂ ਨੂੰ ਕੋਈ ਵਰਤਦਾ ਨਹੀਂ ਰਿਹਾ ਜਤਿੰਦਰ ਸਿੰਘ, ਇਹ ਸਾਰਿਆਂ ਨੂੰ ਜਿਹੜੀ ਵੀ ਰੂਲਿੰਗ ਪਾਰਟੀ ਹੁੰਦੀ ਹੈ ਉਹਨੂੰ ਇਹੀ ਲੱਗਦਾ ਵੀ ਕੋਈ ਨਾ ਕੋਈ ਵਿਦਿਆਰਥੀਆਂ ਨੂੰ ਵਰਤ ਰਿਹਾ ਹੁੰਦਾ, ਉਹ ਕਾਂਗਰਸ ਹੋਵੇ ਉਹ ਬੀਜੇਪੀ ਹੋਵੇ, ਵਿਦਿਆਰਥੀ ਤੁਸੀਂ ਜਾਮੀਆਂ ਦੇਖ ਲਓ, ਵਿਦਿਆਰਥੀ ਲਾਇਬ੍ਰੇਰੀ 'ਚ ਬੈਠਾ ਪੜ੍ਹ ਰਿਹਾ ਉਹਨੂੰ ਕੋਈ ਵਰਤ ਰਿਹਾ, ਤੁਸੀਂ ਜਾਂਦੇ ਹੋ ਤੁਸੀਂ ਲਾਇਬ੍ਰੇਰੀ ਤੋੜਦੇ ਹੋ, ਤੁਸੀਂ ਲਾਇਬ੍ਰੇਰੀ 'ਚ ਬੈਠੇ ਹਾਂ ਅਤੇ ਅਥਰੂ ਗੈਸ ਦੇ ਗੋਲੇ ਸੁੱਟਦੇ ਹੋ, ਉਹਨਾਂ ਦੇ ਬਾਥਰੂਮਾਂ ਤੱਕ ਜਾਂਦੇ ਹੋ, ਉਹਨਾਂ ਨੂੰ ਕੋਈ ਵਰਤ ਰਿਹਾ ਸੀ? ਉਹਨਾਂ ਨੂੰ ਤਾਂ ਕੋਈ ਨਹੀਂ ਸੀ ਵਰਤ ਰਿਹਾ, ਤੁਸੀਂ ਬੇਸਿਕਲੀ ਸਿੱਧੀ ਜਿਹੀ ਗੱਲ ਇਹ ਹੈ ਵੀ ਜਿਹਨੂੰ ਆਪਾਂ ਨਾਰਸਿਸਟ ਕਹਿੰਦੇ ਹਾਂ ਨਾ, ਵੀ ਯਾਰ ਮੈਂ ਹੀ ਠੀਕ ਹੈ, ਮੈਨੂੰ ਹੀ ਪਤਾ ਇਸ ਮੁਲਕ ਨੂੰ ਕਿਵੇਂ ਚਲਾਉਣਾ ਹੈ, ਇਹ ਸਾਡੀ ਜ਼ਿੰਮੇਵਾਰੀ ਹੈ, ਇਹ ਸਾਨੂੰ ਹੀ ਪਤਾ ਹੈ, ਇਹ ਦੇਸ਼ ਦੀ ਜਨਤਾ ਨੇ ਦੂਜੀ ਵਾਰੀ ਪੂਰਨ ਮੁਹੰਮਦ ਦੀ ਸਰਕਾਰ ਦਿੱਤੀ ਹੈ, ਇਹ ਜਨਤਾ ਜਿਹੜੀ ਹੈ ਬਹੁਤ ਸਹਿਣੀ ਹੈ, ਇਹਨਾਂ ਨੇ ਸਰਕਾਰ ਦਿੱਤੀ ਹੈ, ਨਹੀਂ ਪੂਰਨ ਆਪਾਂ ਪੂਰਨ ਮੁਹੰਮਦ ਪੂਰਨ ਮੁਹੰਮਦ ਨੂੰ ਹੋਮੇ ਤਾਂ ਨਹੀਂ ਮੰਨ ਲਾਂਗੇ, ਨਹੀਂ ਹੋਵੇ ਨਹੀਂ, ਹੋਮੇ ਤਾਂ ਨਹੀਂ ਮੰਨ ਲਾਂਗੇ ਪੂਰਨ ਮੁਹੰਮਦ, ਮੈਨੀਫੈਸਟੋ ਨੂੰ ਦੇਖ ਕੇ ਦਿੱਤਾ ਸੀ, ਮੈਨੀਫੈਸਟੋ ਦੇਖ ਕੇ ਦਿੱਤਾ, ਇਹ ਪੁਲਵਾਮਾ ਜਿਹੜਾ ਪੁਲਵਾਮਾ ਇਨਸੀਡੈਂਟ ਕਰਵਾਇਆ ਗਿਆ ਉਹਦੇ ਕਰਕੇ ਤੁਹਾਨੂੂੰ ਮਿਲੀ ਹੈ, ਇੱਕ ਛੋਟਾ ਬ੍ਰੇਕ ਲਓ, ਉਹ ਵੀ ਸਾਡੀ ਸਰਕਾਰ ਵੱਲੋਂ ਇੱਕ ਵੱਡਾ ਕਦਮ ਸੀ, ਇੱਕ ਛੋਟਾ ਸਰਜੀਕਲ ਸਟ੍ਰਾਈਕ ਕਰਿਆ, ਇੱਕ ਸਰਜੀਕਲ ਸਟ੍ਰਾਈਕ ਨਹੀਂ ਪੁਲਵਾਮਾ, ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਸ਼ਾਬਾਸ਼ੀ ਮਿਲਣੀ ਚਾਹੀਦੀ ਹੈ, ਉਹ ਵੀ ਅਮਿਸ਼ਾ ਨੇ ਬਾਅਦ ਸਰਕਾਰ ਜੀ ਤਾਂ ਮੈਂ ਤਾਂ ਪਲੀਜ਼ ਵਿਕਰਮ ਬਾਬਾ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਸੀਏ ਤੇ ਅੱਗ ਕਿਉਂ ਲੱਗੀ ਹੈਗੀ ਆ, ਜਿਹੜੇ ਅਸਲ ਮੁੱਦੇ ਹੈਗੇ ਆ ਉਹਨਾਂ ਤੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਤਾਂ ਨਹੀਂ ਹੈਗੀ, ਜਿਹੜੇ ਸੂਬਿਆਂ ਦੇ ਵਿੱਚ ਚੋਣਾਂ ਹੋਣੀਆਂ ਹੈਗੀਆਂ ਉਹਨਾਂ ਦੇ ਲਈ ਵੋਟ ਬੈਂਕ ਤਿਆਰ ਕਰਨ ਦੀ ਪੋਲਿਟਿਕਸ ਤਾਂ ਨਹੀਂ ਹੈਗੀ, ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ ਸਾਡੇ ਸਾਰਿਆਂ ਦੇ ਜਹਿਨ ਵਿੱਚ, ਪਰ ਚਿੰਤਾ ਇਹ ਹੈਗੀ ਆ ਕਿ ਜਦੋਂ ਵਿਦੇਸ਼ਾਂ ਦੇ ਵਿੱਚ ਸਾਡੇ ਮੁਲਕ ਬਾਰੇ ਇਹ ਗੱਲ ਕੀਤੀ ਜਾਵੇ ਕਿ ਉੱਥੇ ਤਾਂ ਦੰਗੇ ਫਸਾਦ ਹੋ ਰਿਹਾ, ਅਤੇ ਫਿਰ ਉਦੋਂ ਸਾਨੂੰ ਕਿਹੋ ਜਿਹਾ ਲੱਗਦਾ ਹੈਗਾ, ਵਿਦੇਸ਼ਾਂ 'ਚ ਬੈਠੇ ਲੋਕ ਜਦੋਂ ਇੱਥੇ ਫੋਨ ਕਰਕੇ ਪੁੱਛਦੇ ਆ, ਇੱਥੇ ਮੈਸੇਜ ਕਰਕੇ ਪੁੱਛਦੇ ਹੈਗੇ ਆ ਕਿ ਇੱਥੇ ਹੋ ਕੀ ਰਿਹਾ ਹੈਗਾ, ਉਦੋਂ ਜਵਾਬ ਕੀ ਦਈਏ? ਜਵਾਬ ਇਹ ਦਈਏ ਕਿ ਸਾਡੇ ਜਿਹੜੇ ਬਹੁਤੇ ਲੋਕ ਆ ਭੁੱਖੇ ਸੌਂਦੇ ਪਏ ਹੈਗੇ ਆ, ਉਹਨਾਂ ਨੂੰ ਰੋਟੀ ਨਹੀਂ ਮਿਲਦੀ ਪਈ ਹੈਗੀ, ਉਹ ਉਹਨਾਂ ਦੇ ਢਿੱਡ ਭੁੱਖੇ ਹੈਗੇ ਆ, ਉਹਨਾਂ ਦੇ ਢਿੱਡ ਵਿੱਚ ਜਿਹੜੀ ਅੱਗ ਲੱਗੀ ਹੈਗੀ ਆ, ਉਸ ਅੱਗ ਨੂੰ ਬੁਝਾਉਣ ਦੇ ਬਾਰੇ ਨਾ ਸੋਚ ਕੇ ਇਹੋ ਜਿਹੀ ਅੱਗਾਂ ਲਾ ਕੇ ਵਿਰੋਧ ਦਾ ਜਿਹੜਾ ਤਰੀਕਾ ਹੈਗਾ ਉਸ ਨੂੰ ਬਦਲਣ ਦੀ ਕੋਸ਼ਿਸ਼ ਵੀ ਹੈਗੀ ਆ, ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਆਖਰੀ ਹਿੱਸੇ ਵਿੱਚ ਹੋਵਾਂਗੇ। ਸਵਾਲ ਇੱਕੋ ਪੁੱਛਿਆ, ਨਾਗਰਿਕਤਾ ਸੋਧ ਕਾਨੂੰਨ ਅਤੇ ਦੇਸ਼ ਦੇ ਅਮਨ ਕਾਨੂੰਨ ਨੂੰ ਲਾਂਭੂ ਲਾਉਣ ਵਾਲੇ ਕੌਣ ਹੈਗੇ? ਮੈਂ ਆ ਰਿਹਾ ਸਰ, ਮੈਂ ਤੁਹਾਡੇ ਵਿਦਿਆਰਥੀਆਂ ਦਾ ਜ਼ਿਕਰ ਜ਼ਰੂਰ ਕਰਨਾ ਹੈਗਾ। ਸੁਖਿੰਦਰ ਸਿੰਘ, ਵਿਦਿਆਰਥੀਆਂ ਨੂੰ ਕੌਣ ਕਮਾਂਡ ਕਰ ਰਿਹਾ? ਵਿਦਿਆਰਥੀਆਂ ਨੂੰ ਉਹਨਾਂ ਦੇ ਅੰਦਰ ਜਿਹੜੇ ਅਸੂਲ ਨੇ, ਜਿਹੜੇ ਨੈਤਿਕ ਅਸੂਲ ਨੇ, ਉਹ ਕਮਾਂਡ ਕਰ ਰਹੇ ਆ। ਅਤੇ ਜਿੱਥੇ ਤੁਸੀਂ ਅਨੈਤਿਕਤਾ ਦੀ ਗੱਲ ਕੀਤੀ ਆ, ਅੱਜ ਜਦੋਂ ਭਾਰਤ ਦੀ ਇਹ ਰਾਜਨੀਤੀ ਆ, ਇਹ ਭਾਵੇਂ ਕਿ 1947 ਤੋਂ ਹੀ ਇਹ ਕਮਿਊਨਲ ਰਹੀ ਆ, ਅਤੇ ਪੂਰੀ ਤਰ੍ਹਾਂ ਅੱਜ ਅਨੈਤਿਕ ਇਹਦਾ ਰੂਪ ਆ ਸਾਰਿਆਂ ਦੇ ਸਾਹਮਣੇ ਆ ਚੁੱਕਿਆ ਆ। ਤੁਸੀਂ ਤਾਂ ਸੈਕੂਲਰ ਕਹਿੰਦੇ ਆ ਆਪਦੀ ਕੰਟਰੀ ਨੂੰ, ਰਾਜਨੀਤੀ ਪਹਿਲਾਂ ਕਾਂਗਰਸ ਕਰਦੀ ਰਹੀ ਆ ਤੇ ਹੁਣ ਭਾਜਪਾ ਕਰ ਰਹੀ ਆ, ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਜਿਹੜੀ ਇਹ ਗੱਲ ਨੈਤਿਕਤਾ ਦੀ ਕਰ ਰਹੇ ਆ ਵੀ ਉਧਰ ਉਹਨਾਂ ਤੇ ਧੱਕਾ ਹੋ ਰਿਹਾ। ਜਦੋਂ ਕਸ਼ਮੀਰੀ ਪੰਡਿਤ ਸਿੱਖਾਂ ਦੇ ਦਰ ਤੇ ਆਏ ਸੀ ਕਿ ਉਦੋਂ ਗੁਰੂ ਸਾਹਿਬ ਨੇ ਇਹ ਦੇਖਿਆ ਸੀ ਕਿ ਹਿੰਦੂ ਨੇ ਤੇ ਅਸੀਂ ਇਹਨਾਂ ਦੀ ਮਦਦ ਨਹੀਂ ਕਰ ਰਹੇ ਹਾਂ। ਜਦੋਂ ਤੁਸੀਂ ਕਿਸੇ ਨੂੰ ਜੋ ਤੁਹਾਡੇ ਕੋਲ ਆਸਰਾ ਤੱਕ ਕੇ ਆਉਂਦਾ ਆ ਉਹਦਾ ਧਰਮ ਨਹੀਂ ਦੇਖਿਆ ਜਾਂਦਾ, ਨੈਤਿਕਤਾ ਇਹ ਹੁੰਦੀ ਆ। ਤੇ ਇਹਨਾਂ ਨੂੰ ਭਾਜਪਾ ਵਾਲਿਆਂ ਨੂੰ ਸ਼ਰਮ ਕਰਨੀ ਚਾਹੀਦੀ ਆ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੇ ਕਾਨੂੰਨ ਬਣਾ ਰਹੇ ਹੋ ਜਿੱਥੇ ਕਿਸੇ ਨੂੰ ਪਰਸੀਕਿਊਸ਼ਨ ਦੇ ਉੱਤੇ ਬਣਾ ਰਹੇ ਹੋ ਕਿ ਸ਼ਰਨ ਦੇਣੀ ਆ ਤਾਂ ਉੱਥੇ ਧਰਮ ਨਹੀਂ ਦੇਖਿਆ ਜਾਂਦਾ। ਤੇ ਦੂਜੀ ਗੱਲ ਆ ਵੀ ਇਹ ਕੋਈ ਇਹਨਾਂ ਦੀ ਨੈਤਿਕਤਾ ਦਾ ਮਸਲਾ ਨਹੀਂ, ਇਹ ਟੋਟਲੀ ਇਹਨਾਂ ਦੀ ਹਿੰਦੂਤਵ ਦੀ ਰਾਜਨੀਤੀ ਦਾ ਏਜੰਡਾ ਆ ਜਿਹਨੂੰ ਕਿ ਇਹ ਪੂਰੇ ਭਾਰਤ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਆ ਤੇ ਇੱਥੋਂ ਦੀਆਂ ਘੱਟ ਗਿਣਤੀਆਂ 'ਚ ਦਹਿਸ਼ਤ ਪਾਉਣੀ ਚਾਹੁੰਦੇ ਆ। ਇਹ ਦਹਿਸ਼ਤ ਸਿੱਖਾਂ ਦੇ ਵਿੱਚ ਵੀ ਇੱਥੋਂ ਦੀ ਸਟੇਟ ਨੇ ਪਾਈ ਆ ਤੇ ਹੁਣ ਉਹ ਮੁਸਲਮਾਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਅਦਾਰੇ ਨੇ, ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਵਿੱਚ ਪੜ੍ਹਨ ਵਾਲਾ ਅਲੀਟ ਆ ਜਿਹੜਾ ਉਹ ਸਮਾਜ ਦਾ, ਉਹਦੇ ਵਿੱਚ ਦਹਿਸ਼ਤ ਪਾ ਕੇ ਸਾਰੇ ਸਮਾਜ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਆ। ਠੀਕ ਹੈ ਜਤਿੰਦਰ ਸਿੰਘ, ਸਵਾਲ ਇਹ ਹੈਗਾ, ਇਹ ਕਹਿੰਦੇ ਘੱਟ ਗਿਣਤੀ ਦਹਿਸ਼ਤ ਪਾਉਣੀ ਚਾਹੁੰਦੇ ਆ, ਜੋ ਬੀਜੇਪੀ ਕਹਿੰਦੀ ਹੈਗੀ, ਸੱਤਾ ਧਿਰ ਕਹਿੰਦੀ ਹੈ ਕਿ ਇਹ ਘੱਟ ਗਿਣਤੀ ਦਹਿਸ਼ਤ ਵਾਲਾ ਕੋਈ ਮਸਲਾ ਨਹੀਂ ਹੈਗਾ, ਗ੍ਰਹਿ ਮੰਤਰੀ ਸਾਹਿਬ ਨੇ ਆਪ ਖੁਦ ਬਿਆਨ ਦਿੱਤਾ ਹੈਗਾ। ਸਵਾਲ ਹੈ, ਉਹ ਕਹਿੰਦੇ ਅਸੀਂ ਤਾਂ ਜਿਹੜੇ ਤਸ਼ੱਦਦ ਜਿਨ੍ਹਾਂ ਨੇ ਢਾਇਆ ਗਿਆ ਅਸੀਂ ਉਹਨਾਂ ਨੂੰ ਇੱਥੇ ਸਿਟੀਜ਼ਨਸ਼ਿਪ ਦੇ ਰਹੇ ਹੈਗੇ ਹਾਂ, ਉਹਦਾ ਵਿਰੋਧ ਕਰਕੇ ਜਿਹੜੀ ਸਿਆਸੀ ਧਿਰ ਹੈਗੀਆਂ, ਵਿਰੋਧੀ ਧਿਰਾਂ ਹੈਗੀਆਂ, ਉਹ
ਉਹ ਵੀ ਘੱਟ ਗਿਣਤੀ ਨੇ ਤੇ ਜੇ ਜੇ ਤੁਸੀਂ ਪਾਕਿਸਤਾਨ 'ਚ ਅਹਿਮਦੀਆ ਦਾ ਦੇਖਣਾ ਹੋਵੇ ਉਹ ਵੀ ਘੱਟ ਗਿਣਤੀ ਹੈ, ਜੇ ਤੁਸੀਂ ਮਿਆਂਮਾਰ ਬਰਮਾ 'ਚ ਰੋਹਿੰਗੀਆ ਮੁਸਲਿਮ ਦੇਖਣੇ ਹੋਣੇ ਉਹ ਵੀ ਘੱਟ ਗਿਣਤੀ ਹੈ। ਇਸ ਕਰਕੇ ਅਸੀਂ ਘੱਟ ਗਿਣਤੀਆਂ ਦੇ ਹਿਸਾਬ ਨਾਲ ਨਹੀਂ ਫਰਕ ਕਰ ਸਕਦੇ, ਜਿਹੜਾ ਜਿੱਥੋਂ ਵੀ ਚੱਲ ਕੇ ਆਇਆ ਸਾਡੇ ਦਰ 'ਤੇ ਉਹ ਸਾਨੂੰ ਪ੍ਰਵਾਨ ਹੋਣਾ ਚਾਹੀਦਾ, ਇਹੀ ਸਾਂਝੀ ਵਾਲਤਾ ਹੁੰਦੀ ਹੈ। ਇਸ ਕਰਕੇ ਜਦੋਂ ਮੁਲਕ ਨੇ ਲੋਕਤੰਤਰ ਨਹੀਂ, ਇਹਨਾਂ ਦਾ ਤਰਕ ਹੈਗਾ ਕਿ ਅਸੀਂ ਆਪਣੇ ਮੁਲਕ 'ਤੇ ਲੋਕਾਂ ਨੂੰ ਨੌਕਰੀਆਂ ਦੇਣੀਆਂ, ਰੁਜ਼ਗਾਰ ਦੇਣਾ, ਜਿਹੜੀ ਗਰੀਬੀ ਭੁੱਖਮਰੀ ਹੈਗੀ ਉਹਨੂੰ ਦੂਰ ਕਰਨਾ ਹੈਗਾ, ਸਾਰਾ ਸਿਸਟਮ ਦਰੁਸਤ ਕਰਨਾ ਹੈਗਾ। ਦੇਖੋ ਜੀ, ਦਰਅਸਲ ਰੁਜ਼ਗਾਰ ਤਾਂ ਤੁਸੀਂ ਖੋਹ ਲਏ ਨੇ, ਤੁਸੀਂ ਨੋਟਬੰਦੀ ਕੀਤੀ ਇਸ ਨਾਂ 'ਤੇ ਕਰੀ ਵੀ ਤੁਸੀਂ ਜਿਹੜਾ ਕਾਲਾ ਧਨ ਹੈ ਉਹ ਲੈ ਕੇ ਆਉਂਗੇ ਵਾਪਸ, ਤੁਸੀਂ ਉਹਨਾਂ ਦਾ ਰੁਜ਼ਗਾਰ ਖੋਹ ਲਿਆ। ਹੁਣ ਤੁਸੀਂ ਜਿਹੜਾ ਇਹ ਬਿੱਲ ਹੈ, ਇਹ ਐਕਟ ਹੈ, ਇਹਨੂੰ ਲਿਆ ਰਹੇ ਹੋ, ਪਹਿਲਾਂ ਤੁਸੀਂ ਲੋਕਾਂ ਨੂੰ ਨੋਟਬੰਦੀ ਦੇ ਸਿਰ 'ਤੇ ਲਾਈਨਾਂ 'ਤੇ ਲਾਇਆ, ਹੁਣ ਤੁਸੀਂ ਇਸ ਐਕਟ ਦੇ ਸਿਰ 'ਤੇ ਲੋਕਾਂ ਨੂੰ ਲਾਈਨਾਂ 'ਤੇ ਲਾਉਣਾ ਹੈ। ਇਸ ਕਰਕੇ ਇਹ ਬਿਲਕੁਲ ਝੂਠ ਗੱਲ ਹੈਗੀ ਹੈ ਵੀ ਤੁਸੀਂ ਲੋਕਾਂ ਨੂੰ ਰੁਜ਼ਗਾਰ ਦੇਣੇ ਨੇ ਤਾਂ ਕਰਕੇ ਬਾਹਰਲਿਆਂ ਨੇ ਤੁਹਾਡਾ ਰੁਜ਼ਗਾਰ ਖੋਹ ਰੱਖਿਆ, ਤੁਹਾਡੀਆਂ ਤਾਂ ਆਪਣੀਆਂ ਫੈਕਟਰੀਆਂ ਬੰਦ ਹੋ ਰਹੀਆਂ ਨੇ, ਤੁਹਾਡੇ ਲੋਕਾਂ ਕੋਲ ਸਮਾਨ ਖਰੀਦਣ ਨੂੰ ਪੈਸੇ ਹੈ ਨਹੀਂ ਗੇ। ਇਸ ਕਰਕੇ ਤੁਸੀਂ ਇਸ ਗੱਲ ਦਾ ਭੁਲੇਖਾ ਨਾ ਪਾਓ ਵੀ ਇਹ ਅਸੀਂ ਆਪਣੀ ਆਰਥਿਕਤਾ ਨੂੰ ਸੁਧਾਰ ਕਰਨ ਇਸ ਐਕਟ ਨਾਲ। ਸਿਰਫ ਇਹ ਗੱਲ ਹੋਣੀ ਹੈ ਵੀ ਜਿਹੜਾ ਇਹਨਾਂ ਦਾ ਸਦੀਆਂ ਪੁਰਾਣਾ ਏਜੰਡਾ ਹੈ ਵੀਰ ਸਾਵਰਕਰ ਤੋਂ ਲੈ ਕੇ ਗੋਲਵਰਕਰ ਦਾ, ਟੂ ਨੇਸ਼ਨ ਥਿਊਰੀ ਦਾ, ਬਈ ਪਾਕਿਸਤਾਨ ਨੂੰ ਅਸੀਂ ਇੱਕ ਧਰਮ ਦੇ ਆਧਾਰ ਤੇ ਵੰਡਿਆ ਗਿਆ ਤੇ ਹਿੰਦੁਸਤਾਨ ਵੀ ਇੱਕ ਬ੍ਰਾਹਮਣਵਾਦੀ ਹਿੰਦੂ ਰਾਸ਼ਟਰ ਦੇ ਤੌਰ ਤੇ ਹੋਵੇ। ਜੇ ਇਹ ਰਾਸ਼ਟਰ ਬਣਦਾ ਹੈ ਤਾਂ ਨਾ ਤਾਂ ਇੱਥੇ ਦਲਿਤਾਂ ਦਾ ਕੋਈ ਭਲਾ ਹੈ, ਨਾ ਹੀ ਔਰਤਾਂ ਦਾ ਕੋਈ ਭਲਾ ਹੈ, ਨਾ ਹੀ ਮਾਈਨੋਰਟੀਆਂ ਦਾ ਕੋਈ ਭਲਾ ਹੈ, ਨਾ ਹੀ ਰੀਜਨਲ ਪਾਰਟੀਆਂ ਵਾਸਤੇ ਕੋਈ ਥਾਂ ਰਹਿਣੀ ਹੈ, ਨਾ ਹੀ ਸੰਗੀ ਢਾਂਚੇ ਲਈ ਵੀ ਖਤਰਾ। ਬਿਲਕੁਲ ਖਤਰਾ ਹੈ, ਜਿਹੜੀਆਂ ਨੌਰਥ ਈਸਟ ਦੀਆਂ ਸਟੇਟਸ ਨੇ ਜਿਹੜੀਆਂ ਇਹ ਗੱਲ ਕਹਿ ਰਹੀਆਂ ਨੇ ਵੀ ਸਾਡੀ ਸੱਭਿਅਤਾ ਦੀ ਵੀ ਰਾਖੀ ਹੋਣੀ ਚਾਹੀਦੀ ਹੈ, ਇਹ ਉਹਨਾਂ ਦਾ ਵੀ ਖਤਰਾ ਹੈ, ਇਹ ਟ੍ਰਾਈਬਲ ਵਾਸਤੇ ਵੀ ਖਤਰਾ ਹੈ। ਜਸਿੰਦਰ ਬੈਂਸ, ਇਹ ਜਸਿੰਦਰ ਸਿੰਘ ਗਰਾਂ ਨੇ ਤਾਂ ਬਿਲਕੁਲ ਸਿੱਧੀ ਇੱਕ ਗੱਲ ਕਹਿਤੀ ਹੈ ਕਿ ਸਿਰਫ ਹਿੰਦੂ ਰਾਸ਼ਟਰ ਲਈ ਸਭ ਕੁਝ ਹੋ ਰਿਹਾ, ਹਿੰਦੂਤਵ ਦੇ ਏਜੰਡੇ ਦੇ ਲਈ ਸਭ ਕੁਝ ਹੋ ਰਿਹਾ। ਦੇਖੋ, ਉਹ ਤਾਂ ਇਹਨਾਂ ਦਾ ਆਰਐਸਐਸ ਦਾ ਏਜੰਡਾ ਹੈਗਾ ਹੀ ਹੈ ਕਿ ਹਿੰਦੂ ਰਾਸ਼ਟਰ ਬਣਾਉਣਾ ਆ, ਪਰ ਇੱਕ ਜਦੋਂ ਸਾਡੇ ਸੰਵਿਧਾਨ ਜਦੋਂ ਅਡੋਪਟ ਕੀਤਾ ਸੀਗਾ ਉਦੋਂ ਇੱਕ ਸਹੁੰ ਚੁੱਕੀ ਗਈ ਸੀ ਕਿ ਸੰਵਿਧਾਨ ਦੀ ਰਾਖੀ ਕਰਾਂਗੇ, ਸੰਵਿਧਾਨ ਦੇ ਮੁਤਾਬਕ ਚੱਲਾਂਗੇ, ਉਦੋਂ ਸੈਕੂਲਰ ਇੱਕ ਕੰਟਰੀ ਸਾਡਾ ਬਣਿਆ। ਇਸ ਕਰਕੇ ਜੇ ਤੁਸੀਂ ਉਹਨੂੰ ਕਿਤੇ ਤੋੜਦੇ ਹੋ, ਮਰੋੜਦੇ ਹੋ, ਉਹ 'ਚ ਕੋਈ ਹੇਰਾਫੇਰੀ ਕਰਦੇ ਹੋ, ਤਾਂ ਉਹਦਾ ਮਤਲਬ ਤੁਸੀਂ ਇੱਕ ਜਿਹੜੀ ਸਾਰੇ ਦੇਸ਼ ਦੇ ਨਾਲ ਗੱਦਾਰੀ ਕਰ ਰਹੇ ਹੋ, ਸਾਰੇ ਦੇਸ਼ ਦੇ ਲੋਕਾਂ ਨਾਲ ਕਰ ਰਹੇ ਹੋ। ਉਹ ਹੁਣ ਤੁਹਾਨੂੰ ਇਹ ਦੱਸੋ ਵੀ ਜੇ ਅੱਜ ਅਸੀਂ ਮਾਈਨੋਰਟੀ ਇੱਥੇ ਹੈਗੇ ਹਾਂ, ਕੱਲ੍ਹ ਨੂੰ ਇੱਦਾਂ ਦਾ ਹਿੰਦੂ ਰਾਸ਼ਟਰ ਇੱਥੇ ਬਣਦਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿਸ ਤਰ੍ਹਾਂ ਸੇਫ ਰਹਿਣਗੇ, ਬਿਲਕੁਲ ਜਿਹੜਾ ਆ ਇੱਕ ਪਾਕਿਸਤਾਨ ਨੂੰ ਜਿਵੇਂ ਬਦਨਾਮ ਕਰਦੇ ਆ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਧਰਮ ਦੇ ਆਧਾਰ 'ਤੇ ਕੰਸਟੀਟਿਊਸ਼ਨ ਹੈਗਾ ਉਹਨਾਂ ਦਾ, ਉਹ ਇਸ ਕਰਕੇ ਫੇਲੂਅਰ ਸਟੇਟ ਹੈਗੀ ਹੈ, ਅਤੇ ਸਾਡੀ ਜੋ ਅਸੀਂ ਧਰਮ ਦੇ ਨਾਂ 'ਤੇ ਬਣਾਵਾਂਗੇ ਸਾਡੀ ਕਾਮਯਾਬ ਕਿੱਦਾਂ ਸਟੇਟ ਬਣ ਸਕਦੀ ਹੈ। ਦੂਜੀ, ਇਹ ਸਾਰਾ ਜਿਹੜਾ ਵੀ ਹੈ ਇਕੋਨਮੀ ਦੇ ਨਾਲ ਜੁੜਿਆ ਹੋਇਆ ਬੜਾ ਡਾਇਰੈਕਟਲੀ, ਜਿਵੇਂ ਇਹਨਾਂ ਨੇ ਵੀ ਜ਼ਿਕਰ ਕੀਤਾ ਆ ਕਿ ਜੇ ਅੱਜ ਬੈਲੈਂਸ ਹੋ ਰਹੀ ਹੈ ਜਾਂ ਜਿਹੜੀ ਕੰਸਟੀਟਿਊਸ਼ਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਜਿਸ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ, ਤੁਸੀਂ ਮੈਨੂੰ ਦੱਸੋ ਕਿਹੜੀ ਬਾਹਰੋਂ ਇਨਵੈਸਟਮੈਂਟ ਇੰਡੀਆ 'ਚ ਕਰੂਗਾ, ਕਿਹੜਾ ਬੰਦਾ ਇੱਥੇ ਕੰਪਨੀ ਆਏਗੀ। ਇੱਕ ਮਿੰਟ, ਉਹਦੇ ਨਾਲ ਕੀ ਹੈ ਜਿਹੜੀ ਆਰਥਿਕਤਾ ਦੇ ਉੱਤੇ ਐਡੀ ਵੱਡੀ ਸੱਟ ਵੱਜਣੀ ਹੈ ਇਹਦੇ ਨਾਲ ਕਿ ਜਿਹੜੀ ਇਕੋਨਮੀ ਇੰਨੀ ਵੀਕ ਹੋ ਜਾਣੀ ਹੈ। ਇੱਕ ਮੈਂ ਗੱਲ ਸਪੈਸ਼ਲੀ ਹਿੰਦੂਆਂ ਵਾਸਤੇ ਕਹਿਣੀ ਚਾਹੂੰਗਾ, ਜਿਹੜੇ ਸ਼ਾਇਦ ਬੀਜੇਪੀ ਭੁਲੇਖਾ ਪਾ ਰਹੀ ਹੈ ਕਿ ਅਸੀਂ ਹਿੰਦੂਆਂ ਵਾਸਤੇ ਬਹੁਤ ਕੁਝ ਕਰਨਾ ਚਾਹੁੰਦੇ ਹਾਂ, ਬਾਕੀਆਂ ਨੂੰ ਬਾਹਰ ਕੱਢ ਕੇ, ਇਹ ਗੱਲ ਸੁਣ ਲਓ, ਜਦੋਂ ਇਕੋਨਮੀ ਵੀਕ ਹੋਊਗੀ ਔਰ ਇੱਥੇ ਖਾਣ ਨੂੰ ਰੋਟੀ ਨਹੀਂ ਹੋਊਗੀ, ਉਹ ਇਕੱਲੇ ਮੁਸਲਮਾਨਾਂ ਵਾਸਤੇ ਨਹੀਂ, ਹਿੰਦੂਆਂ ਵਾਸਤੇ ਵੀ ਉਨਾ ਹੀ ਫਰਕ ਪੈਣਾ। ਜਿਹੜਾ ਗਰੀਬ ਹਿੰਦੂ ਹੈ, ਗਰੀਬ ਸਿੱਖ ਹੈ, ਜਾਂ ਗਰੀਬ ਮੁਸਲਮਾਨ ਹੈ, ਸਾਰਿਆਂ ਵਾਸਤੇ ਇੱਕੋ ਜਿਹੀ ਹੋਊਗੀ, ਉਹਦੇ ਵਿੱਚ ਕੋਈ ਜਦੋਂ ਭੁੱਖ ਆਉਂਦੀ ਹੈ ਕਿਸੇ ਨੂੰ ਨਹੀਂ ਦੇਖਦੀ। ਸੋ ਇਸ ਕਰਕੇ ਇਸ ਭੁਲੇਖਾ ਕੱਢ ਦਿਓ ਕਿ ਬੀਜੇਪੀ ਹਿੰਦੂਆਂ ਦੀ ਭਲਾ ਕਰ ਰਹੀ ਹੈ। ਮੈਂ ਇਹ ਤਾਂ ਇਹੀ ਦੱਸ ਦਿੰਦੀ ਹਾਂ ਕਿ ਕਹਿੰਦੇ 370 ਹਟਾਉਣਾ ਹੋਇਆ ਕੀ, 17,800 ਕਰੋੜ ਦਾ ਨੁਕਸਾਨ ਸਾਡੇ ਮੁਲਕ ਨੂੰ ਹੋਇਆ, 18,150 ਕਰੋੜ ਦਾ ਜਿਹੜੀ ਉੱਥੇ ਤੁਹਾਨੂੰ ਹੋਰ ਦੱਸ ਦਿਆਂ, ਜਿਹੜੇ ਕਹਿੰਦੇ ਨੇ ਕਿ NRC ਅਸਾਮ 'ਚ ਲਾਗੂ ਕਰਨ ਨਾਲ ਕੀ ਹੋਇਆ, 13,000 ਕਰੋੜ ਦਾ ਨੁਕਸਾਨ ਹੋ ਗਿਆ। ਜਪਾਨੀ ਨਿਵੇਸ਼ ਆਉਣ ਵਾਲਾ ਸੀ, ਉਹਨਾਂ ਨੇ ਸਾਫ਼ ਮਨਾ ਕਰਤਾ ਕਿ ਅਸੀਂ ਨਾ ਆਉਣਾ ਹੈ, ਨਾ ਵਿਜ਼ਿਟ ਕਰਨਾ ਹੈ, ਨਾ ਇੱਥੇ ਨਿਵੇਸ਼ ਕਰਨਾ, ਜੋ ਇੱਥੇ ਦੇ ਹਾਲਾਤ ਹੈਗੇ ਨੇ। ਔਰ ਡੈਮਨ ਜੋ ਇਹਨਾਂ ਨੇ ਪਹਿਲਾਂ ਡਿਮੋਨਟਾਈਜੇਸ਼ਨ ਕੀਤੀ ਸੀ, 2,00,000 ਕਰੋੜ ਦਾ ਨੁਕਸਾਨ ਹੋਇਆ ਸੀ। ਇਹਨਾਂ ਨੇ ਜਿਹੜੇ ਸਟੈਚੂ ਖੜੇ ਕੀਤੇ ਨੇ ਉਹਦੇ ਕਰਕੇ 6,000 ਕਰੋੜ ਦਾ ਨੁਕਸਾਨ ਇਸ ਦੇਸ਼ ਨੂੰ ਹੋ ਚੁੱਕਿਆ। ਜਿਹਨਾਂ ਨੇ ਬੈਂਕ ਦੇ NPAs ਨੇ 6,00,000 ਕਰੋੜ ਦਾ ਨੁਕਸਾਨ ਹੋ ਚੁੱਕਿਆ, ਔਰ ਜਿਹੜਾ ਅਸਾਮ ਦਾ NRC ਹੋਇਆ 1,700 ਕਰੋੜ ਰੁਪਏ ਸਰਕਾਰ ਖਰਚ ਕਰ ਚੁੱਕੀ ਹੈ। ਅੱਜ ਦੇਸ਼ ਦੀ ਆਰਥਿਕ ਮੰਦੀ, ਹੁਣ ਜਿਹੜੇ ਕੈਬ ਲਾਉਣਾ ਚਾਹੁੰਦੇ ਨੇ ਔਰ ਪੂਰੇ ਦੇਸ਼ 'ਚ NRC ਲਾਗੂ ਕਰਨਾ ਚਾਹੁੰਦੇ ਨੇ, ਉਹ ਤੋਂ ਬਾਅਦ ਕਿੱਥੇ ਹਾਲਾਤ ਜਾਣਗੇ? ਬਰਾਬਰ ਰੱਖ ਹੈ ਵਿਕਰਮ ਬਾਬਾ, ਤੁਸੀਂ ਕੌਣ ਵੀ ਨੂੰ ਐਡਰੈਸ ਹੀ ਨਹੀਂ ਕਰਦੇ ਪਏ ਜਿਹੜੇ ਹਾਲਾਤ ਹੈ। ਮੈਂ ਇਹਨਾਂ ਦੀ ਡਿਮੋਨਟਾਈਜੇਸ਼ਨ ਨੂੰ ਲੈ ਕੇ ਗੱਲ ਕਰਦਾ। ਡਿਮੋਨਟਾਈਜੇਸ਼ਨ ਜਿਹੜੀ ਹੈਗੀ ਆ, ਉਹ ਜਿਹੜੀ ਮੋਦੀ ਸਰਕਾਰ ਬਣ ਸੀ ਉਹਦੇ ਵਿੱਚ ਹੋਈ ਸੀਗੀ, ਉਹ ਸਾਰਿਆਂ ਦੇ ਸਾਹਮਣੇ ਉਹਦੇ ਰਿਜ਼ਲਟ ਉਸ ਵੇਲੇ ਆਏ ਨੇ। ਅੱਜ ਜਿਹੜਾ ਮੁੱਦਾ, ਮੈਂ ਤੁਹਾਡੀ ਵਾਰੀ ਨਹੀਂ ਬੋਲਿਆ, ਜਿਹੜਾ ਅੱਜ ਕੈਬ ਦਾ ਮੁੱਦਾ, ਪਹਿਲਾਂ ਤੁਹਾਡੇ ਚੈਨਲ ਦੇ ਰਾਹੀਂ ਅਪੀਲ ਕਰਨਾ ਚਾਹੁੰਦਾ, ਰਾਈਟ ਟੂ ਪ੍ਰੋਟੈਸਟ ਹੈਗਾ, ਰਾਈਟ ਟੂ ਰਾਈਟ ਨਹੀਂ ਹੈਗਾ, ਰਾਈਟਸ ਨਹੀਂ ਹੈਗਾ। ਦੂਜੀ ਗੱਲ ਇਹ,
ਮੁਸਲਿਮ ਮਹਿਲਾ ਜਿਹੜੀ ਪਾਕਿਸਤਾਨ ਤੋਂ ਆਈ ਉਹਨਾਂ ਨੂੰ ਇੱਥੇ ਸਿਟੀਜ਼ਨਸ਼ਿਪ ਗੁਜਰਾਤ ਦੇ ਵਿੱਚ ਦਿੱਤੀ ਗਈ ਹੈ ਇਹ ਸਿਰਫ ਇੱਕ ਉਹਦਾ ਲਾਭ ਪਹਿਲੇ ਹੈਗਾ ਉਹਨਾਂ ਦੇ ਮਾਲ ਕੀ ਹੋ ਰਿਹਾ ਹੈ ਔਰ ਇਹ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਹੋਇਆ ਕਨਸਟੀਟਿਊਸ਼ਨ ਦੇ ਆਰਟੀਕਲ 14 ਔਰ 21 ਦੇ ਤਹਿਤ ਅਮੈਂਡਮੈਂਟ ਹੈਗੀ ਹੈ ਕਿ ਤੁਸੀਂ ਜਿਹੜਾ ਹੈਗਾ ਦਾ ਪ੍ਰਾਵਧਾਨ ਹੈ ਕਿ ਜਿਹੜੇ ਤੁਹਾਡੇ ਉੱਥੇ ਤੁਸੀਂ ਆਰਥਿਕ ਮੋਰਚੇ ਨੂੰ ਐਡਰੈਸ ਕਿਉਂ ਨਹੀਂ ਕਰਦੇ ਪਏ ਆਰਥਿਕ ਮੋਰਚੇ ਤੇ ਫੇਲ ਅੱਜ ਅਸੀਂ ਮੁੱਦਾ ਜਿਹੜਾ ਇਸ ਲੈ ਕੇ ਅਸੀਂ ਧਾਰਾ 370 ਟ੍ਰਿਪਲ ਤਲਾਕ 120 ਦਿਨਾਂ ਦੇ ਵਿੱਚ ਜੋ ਵੀ ਅਸੀਂ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸਾਰੇ ਪੂਰੇ ਕੀਤੇ ਨੇ ਔਰ ਅੱਗੇ ਐਨਆਰਸੀ ਐਨਆਰਸੀ ਵੀ ਲਾਗੂ ਹੋਏਗਾ ਔਰ ਉਸ ਤੋਂ ਬਾਅਦ ਜਿਹੜੀ ਯੂਥ ਨੂੰ ਨੌਕਰੀਆਂ ਦੇਣ ਦੀ ਗੱਲ ਹੈ ਉਹ ਵੀ ਮੋਦੀ ਸਰਕਾਰ ਦੀ ਹੈ ਉਹ ਅਗਰ 4.5 ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਉਹ ਪੂਰੀ ਕੀਤੀ ਜਾਏਗੀ ਜਿਹੜੀਆਂ ਦਿੱਤੀਆਂ 2 ਕਰੋੜ ਨੌਕਰੀਆਂ ਦੇਣੀਆਂ ਸੀ ਸਾਰੇ ਇਹ ਤਾਂ ਕੀਤੀਆਂ ਜਾਣਗੀਆਂ ਇਹ ਕਾਂਗਰਸ ਨੇ ਇੱਕ ਸਰਕਾਰਾਂ ਨੇ ਇਹਨੇ ਕਪਲੇ ਕੀਤੇ ਉਹ ਇਹਨਾਂ ਨੁਕਸਾਨ ਕੀਤਾ ਕਿ ਸਾਨੂੰ ਸਟੂਡੈਂਟ ਦੀ ਆਵਾਜ਼ ਸੁਣ ਲਓ ਸਟੂਡੈਂਟ ਦੀ ਆਵਾਜ਼ ਸੁਣ ਲਓ ਇਸ ਵਾਰ ਸੱਦਿਆ ਅਸੀਂ ਸਮੇਂ ਨਾਲ ਪ੍ਰੋਟੈਸਟ ਕਰਾਂਗੇ ਇੱਕ ਵਾਰ ਆਪਣੇ ਬਾਅਦ ਅਸੀਂ ਪੂਰੇ ਬਿਕਰ ਬਾਬਾ ਦੇਸ਼ ਦੇ ਯੂਥ ਦੀ ਆਵਾਜ਼ ਸੁਣੋ ਬੋਲੋ ਬੋਲੋ ਸਮੇਂ ਦੱਸੇ ਪਲੀਜ਼ ਮੈਂ ਬੇਨਤੀ ਕਰਨੀ ਚਾਹੁੰਦਾ ਇਹਨਾਂ ਨੂੰ ਕਿ ਤੁਸੀਂ ਕਹਿ ਰਹੇ ਹੋ ਜਿਵੇਂ ਤੁਸੀਂ ਇੱਥੇ ਕਹਿ ਰਹੇ ਹੋ ਵੀ ਐਨਆਰਸੀ ਲਾਗੂ ਕਰਾਂਗੇ ਅਮਿਤ ਸ਼ਾਹ ਦਾ ਵੀ ਇਹੀ ਜਿਹੜਾ ਆ ਬਿਹੇਵੀਅਰ ਮੈਂ ਤੁਹਾਨੂੰ ਐਰੋਗੈਂਸ ਨਹੀਂ ਹੈ ਇਹ ਵਾਅਦਾ ਸਾਡਾ ਸਾਡੀ ਸਮੁੱਚੀ ਸੀਨੀਅਰ ਪਲੀਜ਼ ਬਿਕਰ ਬਾਬਾ ਤੁਸੀਂ ਹੁਣ ਵੀ ਨਹੀਂ ਬੋਲਣ ਦੇ ਰਹੇ ਇਹਨਾਂ ਨੂੰ ਗੱਲ ਸੁਣੋ ਤੁਸੀਂ ਐਨਆਰਸੀ ਦੀ ਗੱਲ ਕਰਦੇ ਹੋ ਅਸੀਂ ਪੰਜਾਬ ਦੇ ਵਿਦਿਆਰਥੀ ਕੱਲ ਨੂੰ ਇੱਥੇ ਮੂਵਮੈਂਟ ਸ਼ੁਰੂ ਕਰ ਦਈਏ ਕਿ ਜਿੰਨਾ ਪੰਜਾਬ ਦੇ ਵਿੱਚ ਪ੍ਰਵਾਸੀ ਆਇਆ ਆ ਉਹਦੀ ਤੁਸੀਂ ਕਰਾਓ ਰਜਿਸਟਰੇਸ਼ਨ ਤੇ ਉਹਨੂੰ ਕੱਢੋ ਇਥੋਂ ਬਾਹਰ ਫਿਰ ਤੁਸੀਂ ਕਿਵੇਂ ਜਾਓਗੇ ਦੇਖ ਲਓ ਤੁਸੀਂ ਕੀ ਗੱਲ ਕਰਦੇ ਹੋ ਇੱਕ ਸਟੇਟ ਨੂੰ ਲੈ ਕੇ ਪੰਜਾਬ ਦੀ ਗੱਲ ਹੋ ਰਹੀ ਹੈਗੀ ਦੇਸ਼ ਨੂੰ ਹੈ ਇੰਡੀਆ ਤੇ ਹੈ ਬੰਗਲਾਦੇਸ਼ ਦੇ ਮਿਨਿਸਟਰ ਨੇ ਗੱਲ ਕਹੀ ਹੈਗੀ ਬਹੁਤ ਧੰਨਵਾਦ ਵਿਕਰਮ ਬਾਬਾ ਜੀ ਦਾ ਮੈਂ ਤਾਂ ਜਨਰਲ ਸਿੰਘ ਨੂੰ ਤਿਆਰ ਹਾਂ ਜਗਿੰਦਰ ਸਿੰਘ ਬੰਗਲਾਦੇਸ਼ ਦਾ ਮੈਂ ਤਿਆਰ ਹਾਂ ਧੰਨਵਾਦ ਤੁਹਾਨੂੰ ਕੀ ਦਿੱਕਤ ਹੈ ਦੇਸ਼ ਤੇ ਬੰਗਲਾਦੇਸ਼ ਦੇਸ਼ ਦੇ ਵਿੱਚ ਇਹੋ ਜੀ ਬਹਿਸ ਤੁਹਾਨੂੰ ਕੀ ਦਿੱਕਤ ਹੈ ਇਹੋ ਜੀ ਬਹਿਸ ਹੀ ਖੇਡੀ ਜਾ ਰਹੀ ਹੈ ਇਹੋ ਜੀ ਬਹਿਸ ਹੀ ਪੋਲਿਟਿਕਸ ਹੈ ਜਿਹੜੀ ਕਿਹੜੀ ਕਲਾਸ ਹੈ ਉਹ ਚਾਹੁੰਦੀ ਹੈਗੀ ਆ ਪਰ ਇੱਕ ਵਾਰ ਪਲੀਜ਼ ਤੁਸੀਂ ਵਾਪਸ ਲੈ ਪਰ ਦੇਸ਼ ਦੇ ਇਲੀਗਲ ਇਮੀਗ੍ਰੈਂਟ ਪਰ ਦੇਸ਼ ਦੇ ਵਿੱਚ ਤੁਹਾਨੂੰ ਕੀ ਦਿੱਕਤ ਹੈ ਇੱਕ ਵਾਰ ਪਲੀਜ਼ ਇੱਕ ਮਿੰਟ ਪਲੀਜ਼ ਜੋ ਦੇਸ਼ ਦੇ ਅਸਲ ਮੁੱਦੇ ਹੈਗੇ ਉਹਨਾਂ ਦੀ ਚਰਚਾ ਕੋਈ ਨਹੀਂ ਚਾਹੁੰਦਾ ਗਾ ਇੱਥੇ ਵੀ ਉਹਨਾਂ ਚਰਚਾਵਾਂ ਨੂੰ ਲੀਹ ਤੋਂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ ਮੈਂ ਮਾਫੀ ਚਾਹੁੰਦਾ ਪਰ ਮੈਂ ਕੋਸ਼ਿਸ਼ ਕੀਤੀ ਸੀ ਸੰਜੀਦਾ ਚਰਚਾ ਹੋਵੇ ਪਰ ਮੈਨੂੰ ਲੱਗਦਾ ਜਿਹੜੇ ਪੈਨਲਿਸਟ ਇੱਥੇ ਬੈਠੇ ਹੋਏ ਆ ਤੁਹਾਨੂੰ ਸਾਰਿਆਂ ਤੋਂ ਪਤਾ ਲੱਗ ਗਿਆ ਹੋਊਗਾ ਕੌਣ ਕੀ ਚਾਹੁੰਦਾ ਹੈਗਾ ਦੇਸ਼ ਦਾ ਮੂਡ ਆ ਜਿਹੜਾ ਉਹ ਕੋਈ ਨਹੀਂ ਸਮਝਣਾ ਚਾਹ ਰਿਹਾ ਹੈਗਾ ਦੇਸ਼ ਦਾ ਮੂਡ ਜਦੋਂ ਸਮਝਣਾ ਚਾਹਣਗੇ ਸਾਰੇ ਲੋਕ ਉਦੋਂ ਪਤਾ ਲੱਗ ਜੂਗਾ ਹੋਵੇਂ ਕੀ ਹੁੰਦਾ ਹੰਕਾਰ ਨਾਲ ਕੁਛ ਨਹੀਂ ਹੁੰਦਾ ਗਾ ਜੇ ਇਹ ਸਭ ਕੁਛ ਪਾਰਲੀਮੈਂਟ ਵਿੱਚ ਹੋ ਚੁੱਕਿਆ ਹੈਗਾ ਪਟੀਸ਼ਨਾਂ ਪੈ ਚੁੱਕੀਆਂ ਵਿਰੋਧੀ ਆਵਾਜ਼ ਚੁੱਕੀ ਜਾ ਚੁੱਕੀ ਹੈਗੀ ਆ ਉਹਨਾਂ ਨੂੰ ਸਿਰ ਜੋੜ ਕੇ ਹੱਲ ਕਰਨਾ ਪਵੇਗਾ ਜੇ ਹੱਲ ਨਾ ਕੀਤਾ ਇਹ ਅੱਗ ਹੋਰ ਭੜਕ ਜਾਵੇਗੀ ਪਰ ਸਵਾਲ ਇਹ ਹੈਗਾ ਕਿ ਸਾਰੇ ਮੰਚਾਂ ਤੋਂ ਇਹ ਅਪੀਲ ਕੀਤੀ ਜਾ ਰਹੀ ਹੈ ਸ਼ਾਂਤੀ ਬਣਾਏ ਰੱਖੋ ਟਵਿੱਟਰ 'ਤੇ ਅਪੀਲ ਕੀਤੀ ਜਾ ਰਹੀ ਹੈ ਫੇਸਬੁੱਕ 'ਤੇ ਸੋਸ਼ਲ ਮੀਡੀਆ ਜਿੰਨੇ ਵੀ ਸਾਡੇ ਪਲੇਟਫਾਰਮ ਹੈਗੇ ਆ ਪਰ ਜਦੋਂ ਅਪੀਲ ਕੀਤੀ ਜਾਂਦੀ ਆ ਉੱਥੇ ਇੰਟਰਨੈਟ ਬੰਦ ਹੁੰਦਾ ਉਹਨਾਂ ਦੀ ਅਪੀਲ ਉੱਥੇ ਤੱਕ ਨਹੀਂ ਪਹੁੰਚਦੀ ਹੈਗੀ ਜਦੋਂ ਮੀਡੀਆ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਵੇ ਤਾਂ ਸਮਝ ਲਓ ਕੁਛ ਤਾਂ ਹੈ ਜਦੋਂ ਜੁਡੀਸ਼ੀਅਲ ਸਿਸਟਮ 'ਤੇ ਸਵਾਲ ਉੱਠਣੇ ਸ਼ੁਰੂ ਹੋ ਜਾਣ ਸਮਝ ਲਓ ਕੁਛ ਤਾਂ ਹੈਗੇ ਆ ਪਰ ਸਵਾਲ ਹੈਗਾ ਦੇਸ਼ ਦੀ ਇਕੋਨਮੀ ਦਾ ਉਸ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ ਜੋ ਉਸ ਨੂੰ ਐਡਰੈਸ ਨਾ ਕੀਤਾ ਗਿਆ ਅਰਥਚਾਰੇ ਦੀ ਜਿਹੜੀ ਅੱਗ ਹੈਗੀ ਆ ਉਹ ਦੇਸ਼ ਨੂੰ ਪਤਾ ਨਹੀਂ ਕਿਸੇ ਜੋਗਾ ਰਹਿਣ ਦੇਵੇਗੀ ਕਿ ਨਹੀਂ ਰਹਿਣ ਦੇਵੇਗੀ ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡਾ ਹੈਗਾ ਇਕੋਨਮੀ ਏਜੰਡਾ ਬਣਾਓ ਤਾਂ ਸਭ ਸਫਲ ਹੋ ਜਾਣਗੇ ਜੇ ਧਰਮ ਦੇ ਆਧਾਰ 'ਤੇ ਰਾਜਨੀਤੀ ਹੋਵੇਗੀ ਫਿਰ ਅੱਗਾਂ ਹੀ ਲੱਗਣਗੀਆਂ ਬਹੁਤ ਧੰਨਵਾਦ